सत श्री अकाल जी। खास मुलाकात प्रोग्राम गुरबाज सिंह बराड़ वालों हार्दिक स्वागत जी आया नूं। अज दे खास मुलाकात प्रोग्राम विच खास शख्सियत नाल मुलाकात करवावांगे। हर हफ्ते ये प्रोग्राम तुसीं देखदे हो, प्रोग्राम नूं भरवां हुंगारा दिंदे हो। तुहाडा सभनां दा प्रोग्राम दे शुरू विच ही बहुत बहुत धन्नवाद। दोस्तों, खेती एक जीवन जाच है। खेती कोई धंधा नहीं, कोई कारोबार नहीं है। कदे खेती नूं उत्तम कहा गया सी, उत्तम खेती निखिध व्यापार, मध्यम व्यापार ते निखिध चाकरी। अज खेती कहिंदे लाहेवंदी साबित नहीं हो रही, इहदे की कारण ने? साडे खेती माडल विच हुण तक की तब्दीलियां आईयां ने? किसानां नूं हुण तक पोह दीआं माघ दीआं ककरीलियां रातां च दिल्ली दा बार्डर मल के क्यों बैठना पिया? उहनां नूं इह संघर्ष अंदोलन करन लई क्यों मजबूर होना पिया? कोविड दी औखी घड़ी वेले भारत दी सरकार नूं इह बिल लिआउण दी क्यों लोड़ पई? पंजाबी भाईचारा जिहड़ा प्रदेशों च एक प्रदेशी पंजाब सिरजी बैठा है, वह किवें उस अंदोलन दे विच इत्थों अपने वल्लों शामिल हो रहा है ते किस तरह किसानी की बांह फड़ रहा है? पंजाब दा खेती दा जो हरी क्रांति दा माडल सी, वह बुरी तरह असफल सिद्ध हो चुका है, ते हुण पंजाब नूं किहो जिहे खेती माडल की लोड़ है? अज दे प्रोग्राम च सारियां गल्लां बातां करांगे। मेरे नाल जिहड़ी शख्सियत जुड़न जा रही है वह खेती नाल जुड़े हुए ने। पहला उन्होंने अपने हत्थीं खेती की, फिर पंजाब यूनिवर्सिटी चंडीगढ़ तो वकालती पढ़ाई की, ला करके पंजाब अते हरियाणा हाई कोर्ट के उन्होंने वकालत शुरू की। कई साल सफल वकालत करन मगरों तकरीबन 10-12 वरे पहला वो कनेडा के महानगर टोरंटो आन वसे। टोरंटो आके उन्होंने जिथे वख-वख शोभियां च अपना नाम कमाया, उत्थे एक बार फिर वो खेती नाल ही आन जुड़े ने। उन्होंने वालों ऑरगैनिक लसन की खेती आधुनिक लीहां ते की जा रही है। सो अजिही शख्सियत है जिहड़ी एक पासे खेती नाल जुड़ी हुई है, दूजे पासे इन्हां खेती नाल जुड़े कानूनों बारे भी एक बहुत ही सुलझे हुए माहर वांग वो विचार रखते ने। मेरे नाल इस वेले जुड़न जा रहे ने जी सुरजीत पाल सिंह झवेल वाली टोरंटो तो। बाई जी स्वागत है तुहाडा। ब्राड़ साहब, तुहानूं ते तुहाडे प्रोग्राम सुनण वालियां नूं मेरे वल्लों बहुत ही सत्कार सहित, और खास तौर पर जो किसान वीर अंदोलन ते बैठे आ, भुखे ध्याए बैठे, और पिछले 2 महीनों तो जद्दोजहद कर रहे ने अपने हकों की खातर, उन्होंने सनेवर सत श्री अकाल प्रवान जी। भाई जी, तुसी खेती नाल जुड़े हुए हो, अजकल कोई खेती नूं धंधा कह रहा है, कोई कारोबार कह रहा है, तुहाडी खेती बारे की समझ है? खेती नूं तुसी किवें डिफाइन करदे हो? मेरा ख्याल तो जिहड़ी खेती नूं असीं सब तो सर्वोत्तम जीवन जांच कह सकते हैं, खेती एक कल्ला बिजनेस नहीं हैगा। जदों असीं खेती नूं बिजनेस दे वजों देखदे आ तां बिजनेस दे विच सिर्फ लाभ दे नाल देखा जांदा है। खेती पूजा है, खेती जीवन जांच है, खेती चंगी सेहत है, खेती धरती नाल, रब नाल, मुरशद नाल, कुदरत नाल जुड़न दा एक साधन है। मैं कहिंदा कि साडे खेती साडा सारा डिस्कोर्स जिहड़ा पूर्व दा डिस्कोर्स है वह वेदांत तों शुरू हो के, वह भावें कृष्ण जे जिहड़े वृंदावन च गावां चारदे होण, जां गुरु नानक पातशाह ने करतारपुर च खेती कीती होवे, मुहम्मद साहब दा तां जीवन जिहड़ा भेड़ां दे चारण तों शुरू होया सी। सो साडा जिहड़ा एशियन कंसैप्ट है ना जीवन दा, एशियन कंसैप्ट साडा जिहड़ा मॉडल सीगा जीवन दा, वह सारा ही खेतीबाड़ी बारे पैगंबरां तों शुरू होया। और साडा नॉट ओनली कि सानू खेती जिहड़ी है वह जीवन दिंदी है फूड तों बिना नहीं, इस तों अगे जा के भी साडे रहिबरां ने धरती नूं मां आख्या, पाणी नूं पिता किया। तो मैनू लगता कि खेती साडे जीवन का, साडियां खुशियां का एक साधन है, साडा जीवन का निखणवा अंग है जी। और जीवन च जन्म तो मरण तक मैं कहना कि खेती का हमेशा ही अहम स्थान रहा है और रहेगा जी। बिल्कुल जी, करतारपुर विखे गुरु नानक देव जी ने अपने हाथी हल वाया, 18 साल खेती की, किरत का सुनेहा दुनिया भर के मेहनतकश लोगों को दिता कि किरत करो, नाम जपो तो वंड छको। किन्ना वधिया फलसफा है जिहदे ते अमल हर कोई कर सकता है। और खेती बड़ा लम्मा समा जी आपां देखते हैं कि खेतों च कीड़ियां दे भौण हुंदे, घुग्गियां गटारां तोते उड़दे, रौनकां लगदियां हुंदियां सी, टालियां हुंदियां, तूत हुंदे, छावां हुंदियां, घरां च तूत दे टोकरे बनाउंदे, रौनकां लगदियां, आपां मालवा पट्टियां संबंध रखदे हां, नरमा जदों बीजता नरमा बाहर नहीं सी निकल हुंदा, गोडी करनी, नरमे नूं सीलना, विरला करना, स्प्रेयां करनियां, नरमे दी चुगाई करनी, टींडे तोड़ने, टोकियां नाल फिर छटियां पट्टनियां, ते ट्रालियां ते छटियां लदनियां, ते फिर नाल पिछे ट्रैक्टर जोड़ के तवियां नाल वाहन वाह के, ते काल होनी के
ਕਣਕ ਪਛੇਤੀ ਨਾ ਹੋ ਜਾਵੇ। ਕਈ ਵਾਰ ਮੈਨੂੰ ਯਾਦ ਆ ਕਿ ਮਾਘੀ ਤੱਕ ਵੀ ਆਪਾਂ ਕਣਕਾਂ ਬੀਜਦੇ ਰਹੇ ਹਾਂ, ਉਹ ਵੇਲੇ ਯਾਦ ਆਉਂਦੇ ਨੇ ਜੀ। ਖੇਤੀ ਦਾ ਇੱਕ ਨਵਾਂ ਮਾਡਲ ਪੰਜਾਬ ਅਤੇ ਹਰਿਆਣੇ ਦੀ ਧਰਤੀ 'ਤੇ ਪ੍ਰਯੋਗ ਕੀਤਾ ਗਾ, ਜਿਹਨੂੰ ਅਸੀਂ ਹਰੀ ਕ੍ਰਾਂਤੀ ਦੇ ਨਾਂ ਨਾਲ ਜਾਣਦੇ ਹਾਂ। ਆਪਾਂ ਸਮਝਦੇ ਹਾਂ ਕਿ ਹਰੀ ਕ੍ਰਾਂਤੀ ਨੇ ਮੁਲਕ ਨੂੰ ਆਤਮ ਨਿਰਭਰ ਕਰ ਦਿੱਤਾ। ਜਿਹੜੀ ਬਾਹਰੋਂ ਅਨਾਜ ਮੰਗਵਾਉਣ ਦੀ ਨੌਬਤ ਆ ਗਈ ਸੀ, ਉਹ ਭਾਰਤ ਦੇ ਵਿੱਚ ਹੀ ਇਹਨਾਂ ਦੋਹਾਂ ਸੂਬਿਆਂ ਦੇ ਕਿਸਾਨਾਂ ਨੇ ਵਾਫਰ ਅਨਾਜ ਪੈਦਾ ਕਰ ਦਿੱਤਾ, ਅੰਨ ਦੇ ਭੰਡਾਰ ਭਰ ਗਏ। ਪਰ ਉਹ ਮਾਡਲ ਖੜੋਤ ਦਾ ਸ਼ਿਕਾਰ ਹੋ ਚੁੱਕਾ ਹੈ, ਉਹ ਅਸਫਲ ਸਿੱਧ ਹੋ ਚੁੱਕਾ ਹੈ। ਧਨੀ ਕਿਸਾਨੀ ਨੂੰ ਉਹਦਾ ਫਾਇਦਾ ਜ਼ਰੂਰ ਹੋਇਆ ਹੋਵੇਗਾ। ਤੁਸੀਂ ਹੁਣ ਕੀ ਸਮਝਦੇ ਹੋ ਕਿ ਹਰੀ ਕ੍ਰਾਂਤੀ ਤੋਂ ਬਾਅਦ ਹੁਣ ਕਿਸੇ ਕਿਹੜੇ ਨਵੇਂ ਮਾਡਲ ਦੀ ਲੋੜ ਹੈ? ਖੇਤੀ 'ਚ ਕਿਹੋ ਜਿਹੇ ਸੁਧਾਰਾਂ ਦੀ ਆਪਾਂ ਤਵੱਕੋ ਰੱਖ ਸਕਦੇ ਹਾਂ? ਦੇਖੋ, ਜਦੋਂ ਹਰੀ ਕ੍ਰਾਂਤੀ ਨੇ ਰੇਹਾਂ ਸਪਰੇਹਾਂ ਕੈਮੀਕਲਸ ਫਰਟੀਲਾਈਜ਼ਰਸ ਇਹਦੇ ਨਾਲ ਔਰ GM ਫੂਡ ਜਿਹਦੀ ਮੈਂ ਖਾਸ ਤੌਰ 'ਤੇ ਗੱਲ ਕਰਦਾ, ਸਾਡੇ ਫੂਡ ਜਿਹੜੇ ਸੀਡ ਸੀਗੇ ਉਹ ਸਾਰੇ ਜਨੈਟਿਕਲ ਮੋਡੀਫਾਈਡ ਸੀਗੇ ਔਰ ਉਹਦੇ ਨਾਲ ਝਾੜ ਵਧਿਆ। ਔਰ ਇਹ ਮਾਡਲ ਜਿਹੜਾ ਅਮੈਰੀਕਾ ਦੇ, ਤੁਸੀਂ ਕਿਤੇ ਜਾ ਕੇ ਦੇਖੋ ਵੀ ਜਿੱਥੇ ਸਭ ਤੋਂ ਪਹਿਲਾਂ ਜ਼ਿਆਦਾ ਕਣਕ ਹੋਣ ਅਮੈਰੀਕਾ 'ਚ ਉਹਨਾਂ ਨੇ ਲਾਈ ਸੀ, ਜਿਹੜੀਆਂ ਮੈਸੈਂਟੋ ਵਰਗੀਆਂ ਕੰਪਨੀਆਂ ਸੀ ਉਹਨਾਂ ਦੀ ਰਿਕਮੈਂਡੇਸ਼ਨ 'ਤੇ ਜਦੋਂ ਇਹ ਮਾਡਲ ਅਮੈਰੀਕਾ ਵਿੱਚ ਪ੍ਰਯੋਗ ਕੀਤਾ ਗਿਆ ਤਾਂ ਕੁਝ ਸਾਲਾਂ ਬਾਅਦ 20-25 ਸਾਲਾਂ ਬਾਅਦ ਉੱਥੇ ਉਹ ਜ਼ਮੀਨ ਬਿਲਕੁਲ ਮਾਰੂਥਲ ਬਣ ਗਈ, ਉੱਥੇ ਰੇਤ 'ਤੇ ਉੱਡਣ ਲੱਗ ਪਏ। ਔਰ ਜਿਹੜੇ 100-100, 500-500 ਏਕੜ ਦੇ ਜਾਂ 1000-1000 ਏਕੜ ਦੇ ਜਿਹੜੇ ਜ਼ਿਮੀਂਦਾਰ ਕਿਸਾਨ ਸੀਗੇ ਉਹਨਾਂ ਨੂੰ ਛੱਡ ਕੇ ਘਰ ਬਾਰ ਅਤੇ ਆਪਣੀਆਂ ਜ਼ਮੀਨਾਂ ਬਾਹਰ ਫੈਕਟਰੀਆਂ 'ਚ ਨੌਕਰੀਆਂ ਕਰਨੀਆਂ ਪਈਆਂ, ਫਿਰ ਕੈਲੀਫੋਰਨੀਆ ਦੀਆਂ ਸਬਜ਼ੀਆਂ ਗੁੱਡਣ ਲੱਗੇ ਆ ਕੇ ਕਿਸਾਨ ਉਹ। ਤਾਂ ਮੈਨੂੰ ਲੱਗਦਾ ਕਿ ਇਹ ਜਿਹੜਾ ਮਾਡਲ ਜਦੋਂ ਫੇਲ ਹੋ ਗਿਆ, ਹਰੀ ਕ੍ਰਾਂਤੀ ਦਾ ਮਾਡਲ ਸਾਡੇ ਲੇਟ ਸ਼ੁਰੂ ਹੋਇਆ ਅਮੈਰੀਕਾ ਨਾਲੋਂ। ਔਰ ਆਪਾਂ ਨੂੰ ਇਹ ਪਤਾ ਕਿ ਸਾਡੇ ਹਰੀ ਕ੍ਰਾਂਤੀ ਪਹਿਲਾਂ ਜਿਹੜੀ ਸੀ ਕਪਾਹ ਦੇ GM ਸੀਡ ਆਏ, ਲੱਖਾਂ ਸਾਲ ਤੋਂ ਕਪਾਹ ਦੀ ਖੇਤੀ ਹਿੰਦੁਸਤਾਨ ਦਾ ਕਿਸਾਨ ਕਰਦਾ ਆ ਰਿਹਾ ਸੀ ਔਰ ਉਹਦੇ ਵਿੱਚੋਂ ਨਿਕਲੀ ਸੀ ਸਾਡੀ ਢਾਕੇ ਦੀ ਮਲਮਲ, ਸਾਡੀ ਟੈਕਸਟਾਈਲ ਇੰਡਸਟਰੀ। ਔਰ ਪੰਜਾਬ ਦੇ ਹਰ ਘਰ ਦੇ ਵਿੱਚ ਖੱਦਰ ਬੁਣਿਆ ਜਾਂਦਾ ਸੀ ਔਰ ਖਾਖੀ ਅਤੇ ਚਿੱਟੀ ਦੋ ਤਰ੍ਹਾਂ ਦੀ ਸਾਡੇ ਕਪਾਹ ਹੋਇਆ ਕਰਦੀ ਸੀ। ਤੁਹਾਨੂੰ ਯਾਦ ਹੋਣਾ ਬਰਾੜ ਸਾਹਿਬ ਕਿ ਪੰਜਾਬ ਦੇ ਲੋਕ ਖਾਖੀ ਰੋਣ ਦੀ ਦਾ ਖੇਸ ਲੈਂਦੇ ਹੁੰਦੇ ਸੀ ਸਰਦੀਆਂ ਦੇ ਵਿੱਚ। ਬਿਲਕੁਲ, ਉਹ ਸਾਰੇ ਜਿਹੜੇ ਸਾਡੇ ਓਰੀਜਨਲ ਸੀਡ ਸੀ ਨਾ, ਸਾਡੇ ਜਿਹੜੇ ਕੁਦਰਤ ਨੇ ਪੈਦਾ ਕੀਤੇ ਹੋਏ ਸੀਡ ਸੀਗੇ ਉਹ ਸਾਰੇ ਲਗਭਗ ਖਤਮ ਹੋ ਗਏ। ਅਤੇ ਜਦੋਂ GM ਸੀਡ ਜਿਹੜਾ ਸੀ ਉਹ ਵੱਧ ਝਾੜ ਵਾਲਾ ਸੀ, ਸਾਨੂੰ ਇਹ ਭੁਲੇਖਾ ਸੀ ਕਿ ਕਿਸਾਨਾਂ ਤੋਂ ਵੋਟ ਨਹੀਂ ਗਿਣੇ ਜਾਣੇ, ਕਿਸਾਨ ਅਮੀਰ ਹੋ ਜੂਗਾ, ਕਿਸਾਨ ਦੇ ਕੋਲ ਬਹੁਤ ਜ਼ਿਆਦਾ ਪੈਸਾ ਆ ਜੂਗਾ, ਬਹੁਤ ਸਾਰੀਆਂ ਸਹੂਲਤਾਂ ਆ ਜਾਣਗੀਆਂ। ਤਾਂ ਫਿਰ ਇੱਕ ਦਿਨ ਕੀ ਹੋਇਆ ਕਿ ਅਸੀਂ ਇੱਕ ਸਪਰੇ ਸਾਨੂੰ ਉਹਨਾਂ ਨੇ ਫ੍ਰੀ ਵਿੱਚ ਆਪਣੇ ਹੈਲੀਕਾਪਟਰਸ ਦੇ ਨਾਲ ਪੰਜਾਬ ਦੇ ਖੇਤਾਂ ਦੇ ਨਰਮਾ ਪੱਟੀ ਦੇ ਉੱਤੇ ਖਾਸ ਤੌਰ 'ਤੇ ਇੱਕ ਫ੍ਰੀ ਸਪਰੇ ਕੀਤੀ ਕਿ ਇਹਦੇ ਨਾਲ ਕੀੜਾ ਮਰ ਜਾਂਦਾ ਔਰ ਤੁਹਾਡਾ ਜਿਹੜਾ ਝਾੜ ਹੈ ਉਹ ਜਿਹੜਾ ਕੀੜਾ ਖਾ ਜਾਂਦਾ ਉਹ ਤੋਂ ਡਬਲ ਹੋ ਜਾਵੇ। ਤਾਂ ਅਸੀਂ ਉਸ ਤੋਂ ਸੇਧ ਲੈ ਕੇ ਸਪਰੇਆਂ ਦੇ ਫੀਲਡ 'ਚ ਆ ਜਾਂਦੇ ਔਰ ਜਿਹੜੀਆਂ ਵੱਡੀਆਂ ਕੰਪਨੀਆਂ ਦੇ ਸ਼ਹਿਰ ਵਾਲ ਸਿਆਸੀ ਬੰਦੇ ਜਿਹੜੇ ਸੱਤਾ ਦੇ ਕਾਬਿਲ ਸੀ ਉਹ ਜਦੋਂ ਦੋਨੇ ਰਲ ਗਏ ਤਾਂ ਸਾਨੂੰ ਤਾਂ ਜੋ ਦੁਕਾਨਦਾਰ ਦੱਸ ਦਿੰਦਾ ਸੀ ਕਿ ਆਹ ਸਪਰੇ ਕਰਦਾ, ਕਿਸਾਨ ਦਾ ਵਿਚਾਰਾ ਭੋਲਾ ਭਾਲਾ ਉਹ ਆ ਕੇ 19 ਸਪਰੇ ਕੀਤਾ। ਹੋਇਆ ਕਿ ਅਸੀਂ 15 ਸਪਰੇਆਂ ਤੱਕ 20 ਸਪਰੇਆਂ ਤੱਕ ਪਹੁੰਚ ਕੇ ਜਦੋਂ ਉਹ ਕਪਾਹ ਦੀ ਖੇਤੀ ਤਬਾਹ ਹੋ ਗਈ, ਖਤਮ ਹੋ ਗਈ, ਤਾਂ ਸਾਨੂੰ ਇਹ ਪਤਾ ਲੱਗਿਆ ਕਿ ਸਾਡੇ ਨਾਲ ਜਿਹੜੀ ਸਾਡੀ ਇਹ ਹਰੀ ਕ੍ਰਾਂਤੀ ਵਾਲੀ ਖੇਤੀ ਆ ਉਹ ਫੇਲ ਹੋ ਗਈ। ਜਦੋਂ ਕਪਾਹ ਦੀ ਖੇਤੀ ਫੇਲ ਹੋਣ ਤੋਂ ਬਾਅਦ ਅਸੀਂ ਕਿਤੇ ਐਨਾਲਿਸਿਸ ਨਹੀਂ ਕੀਤਾ, ਅਸੀਂ ਇਹਦਾ ਮੁਲਾਂਕਣ ਨਹੀਂ ਕੀਤਾ, ਅਸੀਂ ਲੇਖਾ ਜੋਖਾ ਨਹੀਂ ਕੀਤਾ, ਤਾਂ ਅੱਜ ਉਹੀ ਜਿਹੜੀ ਰਫਤਾਰ ਹੈ ਉਹ ਕਣਕ ਦੀ ਖੇਤੀ ਬਾਰੇ ਜਾਂ ਝੋਨੇ ਦੀ ਖੇਤੀ ਦੇ ਬਾਰੇ ਕਿਸਾਨ ਕਰ ਰਹੇ ਆ, ਵੱਧ ਰੇਹ ਪਾ ਰਹੇ ਆ, ਵੱਧ ਸਪਰੇ ਕਰ ਰਹੇ ਆ, ਇਨਸੈਕਟੀਸਾਈਡ ਪਾ ਰਹੇ ਆ ਔਰ ਇਹ ਇੱਕ ਦਿਨ ਦੂਰ ਨਹੀਂ 20 ਸਾਲਾਂ ਦੇ ਵਿੱਚ ਮੈਨੂੰ ਇਹ ਲੱਗਦਾ। ਦੇਖੋ ਜੇ ਅਸੀਂ ਇਹਨੂੰ ਧਿਆਨ ਨਾਲ ਦੇਖੀਏ ਤਾਂ ਆਉਣ ਵਾਲੇ 20 ਸਾਲਾਂ ਬਾਅਦ ਜੇ ਇਸੇ ਤਰ੍ਹਾਂ ਦੀ ਖੇਤੀ ਚੱਲਦੀ ਰਹੀ ਤਾਂ ਪੰਜਾਬ ਨੂੰ ਮਾਰੂਥਲ, ਬੰਜਰ, ਵਿਰਾਨ, ਉਜਾੜ ਹੋਣ ਤੋਂ ਕੋਈ ਧਰਤੀ ਦਾ ਕੁਛ ਸਚਾ ਨਹੀਂ ਸਕੂਗਾ ਜੀ। ਇਹ ਬਹੁਤ ਵੱਡਾ ਤੇ ਸੀਰੀਅਸ ਕੰਸਰਨ ਹੈ। ਇਹ ਕਿਸਾਨਾਂ ਦੇ ਅੰਦੋਲਨ ਤੱਕ ਵੀ ਮਤਲਬ ਸੀਮਤ ਨਹੀਂ, ਇਹਨੂੰ ਕਰਕੇ ਅਸੀਂ ਵੇਖ ਸਕਦੇ, ਇਸ ਤੋਂ ਵੀ ਕਿਤੇ ਕੋਹਾ ਵੱਡਾ ਕੰਸਰਨ ਹੈ। ਬਿਲਕੁਲ ਜੀ, ਔਰ ਜਿਸ ਤਰ੍ਹਾਂ ਦਾ ਜਿੱਡਾ ਵੱਡਾ ਕੰਸਰਨ ਹੈ ਸਾਡੇ ਲੋਕਾਂ ਦੀ ਓਨੀ ਸੀਰੀਅਸਨੈਸ ਈਵਨ ਮਤਲਬ ਵੇਖਣ ਨੂੰ ਨਹੀਂ ਮਿਲ ਰਹੀ ਜੀ। ਇਹ ਇਸ ਦੀ ਖੇਤੀ ਸਾਡੇ ਸੱਭਿਆਚਾਰ ਦਾ ਹਿੱਸਾ ਹੈ, ਸਾਡੇ ਕਲਚਰ ਦਾ ਹਿੱਸਾ ਹੈ ਜੀ, ਸਾਡਾ ਕਲਚਰ ਨਿਕਲਿਆ ਦੇ ਖੇਤੀ ਵਿੱਚੋਂ। ਬਿਲਕੁਲ ਬਿਲਕੁਲ, ਡਾਕਟਰ ਸੁਰਜੀਤਪਾਲ ਜੀ, ਦੇਖੋ ਪੰਜਾਬ ਦਾ ਕਿਸਾਨ ਬੜਾ ਮਿਹਨਤਕਸ਼ ਕਿਸਾਨ ਹੈ, ਉੱਦਮੀ ਕਿਸਾਨ ਹੈ। ਇਹਨੇ ਨਵੀਆਂ ਲੀਹਾਂ 'ਤੇ ਖੇਤੀ ਕਰਨ ਤੋਂ ਕਦੇ ਝਿਜਕ ਨਹੀਂ ਦਿਖਾਈ। ਆਪਣੇ ਵਾਲੇ ਇਲਾਕੇ 'ਚ ਸੂਰਜਮੁਖੀ ਆਈ, ਸੂਰਜਮੁਖੀ ਦੇ ਫੁੱਲ ਖਿੜਦੇ ਰਹੇ, ਮਲੋਟ ਖੰਡ ਮਿਲ ਲੱਗੀ, ਕਿਸਾਨਾਂ ਨੇ ਕਮਾਦ ਬੀਜਿਆ, ਗੰਨਾ ਬੀਜ ਕੇ ਲਹਿਰਾਂ ਬਹਿਰਾਂ ਕਰਤੀਆਂ, ਮਿੱਲ ਨੂੰ ਲੋੜ ਤੋਂ ਵੱਧ ਗੰਨਾ ਦੇ ਤਾ। ਗੁਰਦਾਸਪੁਰ ਦੇ ਇਲਾਕੇ 'ਚ ਅਜੇ ਵੀ ਕਿਸਾਨਾਂ ਦੇ ਜਿਹੜੇ ਗੰਨੇ ਦੇ ਬਕਾਇਆ ਫਸੇ ਪਏ ਨੇ। ਪੰਜਾਬ ਦੇ ਕਿਸਾਨ ਨੇ ਆਪਣੀ ਧਰਤੀ 'ਤੇ ਬਹੁਤ ਭਾਰੀ ਕੀਮਤ ਚੁਕਾ ਕੇ ਝੋਨੇ ਦਾ ਪ੍ਰਯੋਗ ਕੀਤਾ।
हुण सलाहां इह दित्तियां जांदियां ने कि इह माडल जर्जरा हो चुका है, झाड़ च खड़ोत आ गई है, इस तों वध झाड़ नहीं लिया जा सकता। PAU दे विज्ञानी सलाहां दे रहे ने, खेती विभिन्नता समय की लोड़ बन गई है, पर आपां नूं पता है कि बेशक खेती लागत कमिशन 23 फसलों के भार टुकदा ते सेंटर की सरकार उन्हां चों सिर्फ 2 फसलां कणक ते दूजा झोना उन्हां दे खरीदण की गरंटी लैंदी है, वह भी पंजाब ते हरियाणा सिर्फ 2 सूबयां दे विच। जदों तक पक्के मुल की गरंटी नहीं है, MSP की गरंटी नहीं है, तो किसान किवें होरना फसलां बीजन वाल आपां प्रेरित कर सकते हैं जदों तक उन्हां दे लई वधिया मार्केटिंग का प्रबंध नहीं है। सो किसानां नूं इस कणक झोने के फसली चक्कर चों बाहर कढ़न दे लई सरकारां नूं किसान खुद नूं किहो जिहे उपराले करने पैणगे? बहुत ही वधिया तुसीं सवाल ब्राड साहब कीता है। मैनूं इह लगदा कि सानूं पाणी नूं, धरती नूं, कुदरत नूं, हवावां नूं बचाउण दे लई डाइवर्सीफिकेशन साडी पहली लोड़ है जी। जद तक पंजाब दा किसान झोने दे हेठ रकबा नहीं कढ़दा तां खेती दी सरवाइवल खेती सस्टेन किवें करूगी पंजाब दी धरती ते, और मारूथल होण तों असीं किवें पंजाब नूं बचा सकांगे उन्नी देर सोचा नहीं जा सकना। हुण तुसीं जिहड़ा सवाल कीता कि इह पॉसीबल किवें है, इह पॉसीबल होण लई किसान दा होणा जरूरी है। पॉलिसी मेकिंग अज तक जिन्नियां भी पॉलिसीज बनियां सन 74 तो 64 तो लैके जदों तो हरी क्रांति आई है, और किसी भी पॉलिसी दे विच किसान नूं इनवॉल्व ही नहीं कीता गया, उहदी राय नहीं ली गई, उहदी राय तो बिना ही व्यापारियों ने पढ़ के पॉलिसी बनाई है। और अज दे भी जिहड़े 3 कानून असीं ऑर्डिनेंस लैके कैबिनेट दी गवर्नमेंट आई है उहदे विच किसान दी सहूलियत नहीं कीती गई सी। सो दूजा सवाल सी कि डाइवर्सीफिकेशन नूं असीं सस्टेन किवें कराउणा, सरकार गरंटी देवे MSP दी, सरकार दा फर्ज बनता है, सरकार रजिस्टर करे कि किन्नी साडी लोड़ है। तो लेट सपोज मैं पंजाब दे जे स्टेट दा सब्जेक्ट भी होवे कंट्रैक्ट लिस्ट दे विच स्टेट नूं इह सब्जेक्ट मिलना चाहीदा है, और पंजाब दे लोक सर्वे कराउण के 2,77,00,000 लोकां नूं किन्नी दाल चाहीदी है, किन्ने तेल बीज चाहीदे इहनां नूं, इहनां नूं किन्नियां सब्जियां चाहीदियां, किन्ने फ्रूट चाहीदे आ, किन्ना दुध चाहीदा इहनां नूं। ਬਿਲਕੁਲ, ਜਦੋਂ ਅਸੀਂ ਬਾਕੀ ਚੀਜ਼ਾਂ ਨੂੰ ਹੁਣ ਅਸੀਂ ਤੁਸੀਂ ਦੇਖੋ ਅਨਫੋਰਚੁਨੇਟਲੀ ਕਿ PDF ਸਿਸਟਮ ਦੇ ਆਧਾਰ ਤੇ ਪੰਜਾਬ ਦੀਆਂ ਸਰਕਾਰਾਂ ਪਿਛਲੇ ਸਮੇਂ ਤੇ ਆਟਾ ਤੇ ਦਾਲ ਦੇ ਰਹੀਆਂ ਲੋਕਾਂ ਨੂੰ ਜੀ, ਔਰ ਜਿਹੜੀ ਦਾਲ ਹੈ ਸਾਰੀ ਬਾਹਰੋਂ ਆ ਰਹੀ ਹੈ, ਸਾਡੇ ਜਿਹੜਾ ਝੋਨਾ ਪੈਦਾ ਹੋ ਰਿਹਾ ਉਹਨੂੰ ਤਾਂ ਸਾਡਾ ਮਜ਼ਦੂਰ ਵੀ ਨਹੀਂ ਖਾਂਦਾ, ਔਰ ਸਾਰਾ ਝੋਨਾ ਬਾਹਰ ਅਸੀਂ ਦੇ ਰਹੇ ਹਾਂ, ਔਰ ਉਹਦੇ ਵਾਸਤੇ ਜਿੰਨੀ ਅਸੀਂ ਪਾਣੀ ਦੀ ਕੁਰਬਾਨੀ ਦੇ ਰਹੇ ਹਾਂ, ਆਉਣ ਵਾਲੀਆਂ ਨਸਲਾਂ ਦਾ ਹੱਕ ਖੋਹ ਕੇ ਅਸੀਂ ਆਕਾਸ਼ 'ਚ ਪਾਣੀ ਉਡਾ ਰਹੇ ਹਾਂ, ਜਿੱਡੀ ਵੱਡੀ ਮਾਤਰਾ 'ਚ ਪਾਣੀ ਦੀ ਤਬਾਹੀ, ਕੁਦਰਤ ਦੀ ਤਬਾਹੀ, ਝੋਨਾ ਸਾਡੇ ਤੋਂ ਲੈਂਦਾ ਕੀ ਹੈ, ਇਹਦੇ 'ਤੇ ਡਾਇਲੋਗ ਬਹੁਤ ਜ਼ਰੂਰੀ ਹੈ। ਜੇ ਲੇਖਾ ਜੋਖਾ ਕੀਤਾ ਜਾਵੇ ਤਾਂ ਝੋਨਾ ਇੰਨੀ ਕੁ ਸਾਡੀ ਜਿਹੜੀ ਹੈ ਉਹ ਲੈਂਦਾ, ਮਤਲਬ ਉਹਦਾ ਮੁੱਲ ਲੈਂਦਾ, ਔਰ ਇੰਨੀਆਂ ਕਿਸ਼ਤਾਂ ਸਦੀਆਂ ਤੱਕ ਸ਼ਾਇਦ ਅਸੀਂ ਉਹ ਪੇ ਨਾ ਕਰ ਸਕੀਏ। ਸੋ ਦੂਜਾ ਸੀ ਕਿ ਤੇਲ ਬੀਜ ਪੈਦਾ ਕੀਤੇ ਜਾਣ, ਔਰ ਸਭ ਤੋਂ ਜ਼ਰੂਰੀ ਗੱਲ ਅੱਜ ਜਿੱਥੇ ਕਿਸਾਨ ਖੜਾ ਜੀ, ਅੱਜ ਜੇ ਝੋਨਾ ਬੀਜ ਦਾ ਤਾਂ ਮਾੜਾ ਮਾਰਿਆ, ਜੇ ਝੋਨਾ ਨਹੀਂ ਬੀਜਦਾ ਤਾਂ ਮਾਰਿਆ, ਉਹਨੂੰ ਆਪਣੀ ਲਾਈਫ ਲਾਈਨ, ਆਪਣਾ ਜੀਵਨ, ਆਪਣਾ ਸਾਰਾ ਕੁਛ ਉਹਨੂੰ ਝੋਨੇ ਵਿੱਚੋਂ ਨਜ਼ਰ ਆ ਰਿਹਾ, ਉਹਨੂੰ ਲੱਗਦਾ ਕਿ ਮੈਂ ਮਿਟ ਜੂੰਗਾ, ਉਜਾੜ ਜੂੰ, ਉੱਜੜ ਜੂੰਗਾ, ਮਜ਼ਦੂਰ ਨਾਲੋਂ ਪੈੜਾ ਹੋ ਜੂੰਗਾ। ਤਾਂ ਉਹਦਾ ਹੱਲ ਇਹ ਸੀ ਕਿ ਸਰਕਾਰਾਂ ਘੱਟੋ ਘੱਟ ਵੀ 3 ਜਾਂ 4 ਜਿਹੜਾ ਮੁਆਵਜ਼ਾ ਕੰਪਨਸੇਟ ਕਰਨ, ਘੱਟੋ ਘੱਟ ਵੀ 10,000 to 15,000 ਰੁਪਈਆ ਜਿਹੜਾ ਇਹਦੇ ਵਿੱਚ ਸਰਵੇ ਹੋਵੇ। ਕਹਿੰਦੇ ਛੋਟੇ ਕਿਸਾਨ ਨੇ, ਛੋਟੇ ਕਿਸਾਨ ਹੀ ਲੈ ਜਾਣ, ਜਿਹੜੇ 25 ਏਕੜ ਤੋਂ ਜ਼ਿਆਦਾ ਕਿਸਾਨ ਨੇ ਉਹ ਗਰੀਬੀ ਦੀ ਰੇਖਾ 'ਚ ਨਹੀਂ ਆਉਂਦੇ। ਦੂਸਰਾ ਜਿਹੜੇ ਲੋਕ ਮਰਾਜ ਲੱਗੇ, ਮੈਂ ਕਹਿੰਦਾ ਉਹਨਾਂ ਤੋਂ ਵੀ ਕੋਈ ਤੁਹਾਨੂੰ ਫਾਈਨੈਂਸ਼ੀਅਲ ਸਪੋਰਟ ਦੀ ਲੋੜ ਨਹੀਂ, ਔਰ ਜਿਹੜਾ ਛੋਟਾ ਕਿਸਾਨ ਹੈ ਆਪਣੇ ਵਜੂਦ ਲਈ ਜੂਝ ਰਿਹਾ ਹੈ, ਆਪਣੀ ਜਾਨ ਬਚਾਉਣ ਲਈ ਜੂਝ ਰਿਹਾ ਹੈ, ਔਰ ਕੋਈ ਵੀ ਕਿਸੇ ਤਰ੍ਹਾਂ ਦਾ ਸਪੋਰਟ ਉਹਨੂੰ ਮਿਲ ਰਹੀ ਨਹੀਂ, ਉਹਨੂੰ ਘੱਟ ਤੋਂ ਘੱਟ 5 15,000 ਰੁਪਈਆ ਮਹੀਨਾ ਦਿਓ, ਔਰ ਫਿਰ ਉਹ ਲੋਕ ਝੋਨੇ ਦੇ ਦੀ ਖੇਤੀ 'ਚੋਂ ਬਾਹਰ ਨਿਕਲ, ਔਰ ਤੇਲ ਵੀ ਸਾਨੂੰ ਪੈਦਾ ਕਰਕੇ ਦੇ, ਸਾਨੂੰ ਦਾਲਾਂ ਪੈਦਾ ਕਰਕੇ ਦੇ। ਜਦ ਤੱਕ ਝੋਨੇ ਦੀ ਖੇਤੀ ਪੰਜਾਬ ਹੋਣੀ ਬੰਦ ਨਹੀਂ ਹੁੰਦੀ, ਮੈਂ ਤੁਹਾਨੂੰ ਇਹ ਸਾਫ ਕਹਿ ਸਕਦਾ ਕਿ ਪੰਜਾਬ ਦੇ ਟੈਂਪਰੇਚਰ 'ਚੋਂ ਨਮੀ ਦੀ ਮਾਤਰਾ, ਹਿਊਮਿਡਿਟੀ ਦੀ ਮਾਤਰਾ ਘੱਟ ਨਹੀਂ ਸਕਦੀ, ਔਰ ਇੱਥੇ ਫੁੱਲਾਂ ਵਾਲੀਆਂ ਚੀਜ਼ਾਂ ਕਦੇ ਨਹੀਂ ਹੋ ਸਕਣੀਆਂ, ਉਹਨਾਂ ਨੂੰ ਸੁੰਡੀ ਪਊਗੀ, ਉਹਨਾਂ ਨੂੰ ਤੇਲਾ ਪਊਗਾ, ਮੈਂ ਸੁੰਡੀ ਪਊਗੀ ਜੀ। ਬਿਲਕੁਲ, ਉਹਦਾ ਜਿਹੜਾ ਬਦਲਾ ਦਿੱਤਾ ਹੀ ਜਾ ਸਕਦਾ। ਬਿਲਕੁਲ ਜੀ, ਔਰ ਬਿਲਕੁਲ ਤੁਸੀਂ ਦਰੁਸਤ ਫਰਮਾਇਆ, ਅਸੀਂ ਦਾਲਾਂ ਬਾਹਰੋਂ ਮੰਗਵਾ ਰਹੇ ਹਾਂ ਅਤੇ ਚੌਲ ਕੋਈ ਖਾਣ ਨੂੰ ਤਿਆਰ ਨਹੀਂ ਆ, ਡਰੰਮਾਂ ਦੇ ਡਰੰਮ ਅਸੀਂ ਪਾਣੀ ਦੇ ਭਰ ਕੇ ਹੋਰਨਾਂ ਸਟੇਟਾਂ ਨੂੰ ਭੇਜ ਰਹੇ ਹਾਂ,
ਭੁਲੇਖਾ ਇਹ ਹੈ ਕਿ ਸ਼ਾਇਦ ਅਸੀਂ ਚੌਲ ਭੇਜ ਰਹੇ ਹਾਂ, ਚੌਲ ਨਹੀਂ, ਅਸੀਂ ਧਰਤੀ ਦਾ ਪਾਣੀ ਖਿੱਚ ਕੇ ਟਰਾਲੀਆਂ 'ਚ ਟਰੱਕਾਂ 'ਚ ਲੱਦ ਕੇ ਹੋਰਨਾਂ ਸੂਬਿਆਂ 'ਚ ਭੇਜ ਰਹੇ ਹਾਂ, ਅਤੇ ਹੁਣ ਤਾਂ ਕੁਆਲਿਟੀ 'ਤੇ ਵੀ ਸਵਾਲ ਉੱਠਣੇ ਖੜ੍ਹੇ ਹੋ ਗਏ। ਦੇਰ ਸਵੇਰ ਸੁਰਜੀਤਪਾਲ ਸਿੰਘ ਜੀ, ਸੈਂਟਰ ਸਰਕਾਰ ਨੇ ਕਣਕ ਅਤੇ ਝੋਨਾ ਖਰੀਦਣ ਤੋਂ ਨਾਂਹ ਕਰ ਹੀ ਦੇਣੀ ਹੈ, ਇਹਦੇ ਤੋਂ ਖਹਿੜਾ ਛੁਡਾਉਣਾ ਹੀ ਛੁਡਾਉਣਾ। ਨੱਕ ਬੁੱਲ ਵੱਟਦਿਆਂ ਨੂੰ ਕਈ ਸਾਲ ਹੋ ਗਏ ਨੇ, ਕੰਨ 'ਚ ਫੂਕ ਮਾਰ ਗਏ ਸੀ ਪੰਜਾਬ ਦੇ CM ਦੇ ਕਿ ਸਾਨੂੰ ਲੋੜ ਨਹੀਂ ਹੁਣ ਤੁਹਾਡੇ ਕਣਕ ਝੋਨੇ ਦੀ, ਜਦੋਂ ਲੋੜ ਸੀ ਉਦੋਂ ਤੁਹਾਨੂੰ ਅਸੀਂ ਰੇਹਾਂ ਸਪਰੇਆਂ ਵੀ ਦੇਤੀਆਂ ਸੀ, ਨਵੇਂ ਬੀਜ ਵੀ ਦੇਤੇ ਸੀ, ਖਾਦਾਂ ਅਤੇ ਬੀਜਾਂ 'ਤੇ ਨਵੀਂ ਮਸ਼ੀਨਰੀ ਦੇ ਲੜ ਲਾਤਾ ਸੀ। ਹੁਣ ਪੰਜਾਬ ਦੇ ਵਿੱਚ ਇੰਨਾ ਵਾਫਰ ਟਰੈਕਟਰ ਹੈ, ਕਹਿੰਦੇ ਕੁਛ ਘੰਟੇ ਹੀ ਸਾਲ ਦੇ ਵਿੱਚ ਟਰੈਕਟਰ ਚਲਾਉਣਾ ਪੈਂਦਾ, ਖੇਤੀ ਦੀ ਇਸ ਮਸ਼ੀਨਰੀ ਨੂੰ ਪਿੰਡਾਂ ਦੇ ਜ਼ਿਮੀਂਦਾਰ ਸੜਕਾਂ 'ਤੇ ਭਜਾਈ ਫਿਰਦੇ ਨੇ, ਉਹਨਾਂ ਦੀਆਂ ਆਪਣੀਆਂ ਲੋੜਾਂ ਨੇ, ਆਪਣੀਆਂ ਮਜਬੂਰੀਆਂ ਨੇ, ਮੋਟਰਾਂ ਦੇ ਬਿੱਲਾਂ 'ਤੇ ਸਬਸਿਡੀ ਕਈਆਂ ਨੂੰ ਬੜੀ ਚੁਭਦੀ ਹੈ। ਜੌਹਲ ਸਾਹਿਬ ਕਹਿ ਰਹੇ ਨੇ ਕਿ ਸਿੱਧੀ ਸਬਸਿਡੀ ਖਾਤਿਆਂ 'ਚ ਪਾ ਦਿਓ, ਕਿਉਂਕਿ ਜਦੋਂ ਖੇਤੀ ਲਾਗਤ ਕਮਿਸ਼ਨ ਫਸਲਾਂ ਦੀ ਕੀਮਤ ਨਿਰਧਾਰਤ ਕਰਦਾ ਤਾਂ ਜਿਹੜੀ ਸਿੰਚਾਈ ਦੇ ਉੱਪਰ ਸਬਸਿਡੀ ਮਿਲਦੀ ਹੈ ਉਹ ਸਿੰਚਾਈ ਦੇ ਖਰਚੇ ਸ਼ਾਮਿਲ ਨਹੀਂ ਹੁੰਦੇ, ਅਤੇ ਭਾਅ ਜਿਹੜਾ ਵੱਧ ਮਿਲਣਾ ਹੁੰਦਾ ਉਹ ਪਹਿਲਾਂ ਹੀ ਕੱਟ ਲਿਆ ਜਾਂਦਾ, ਇਸ ਕਰਕੇ ਘਾਟਾ ਕਿਸਾਨ ਨੂੰ ਹੀ ਪੈਂਦਾ ਅਤੇ ਖਪਤਕਾਰ ਨੂੰ ਇਹਦਾ ਫਾਇਦਾ ਹੋ ਰਿਹਾ। ਖਪਤਕਾਰ ਕੌਣ ਆ? ਜਿਹੜਾ ਪੰਜਾਬ ਤੋਂ ਬਾਹਰ ਬੈਠਾ, ਚੌਲ ਪੰਜਾਬ 'ਚ ਖਾਧੇ ਨਹੀਂ ਜਾਂਦੇ, ਹੋਰਨਾਂ ਸਟੇਟਾਂ ਦੇ ਵਿੱਚ ਇਹਦੀ ਖਪਤ ਹੁੰਦੀ ਹੈ। ਸੋ ਉਹਨਾਂ ਦਾ ਕਹਿਣਾ ਹੈ ਕਿ ਖਪਤਕਾਰ ਬਾਹਰ ਬੈਠਾ ਇਹ ਫਾਇਦਾ ਲੈ ਰਿਹਾ, ਜਿਹੜਾ ਸਬਸਿਡੀ ਮੋਟਰਾਂ ਦੇ ਬਿੱਲਾਂ ਦੇ ਰੂਪ ਵਿੱਚ, ਪਾਣੀ ਦੇ ਬਿੱਲਾਂ ਦੇ ਰੂਪ ਵਿੱਚ ਪੰਜਾਬ ਦੇ ਕਿਸਾਨਾਂ ਨੂੰ ਦਿੱਤੀ ਜਾ ਰਹੀ ਹੈ, ਜਿਹੜੀ ਸਾਨੂੰ ਦਿਖਾਈ ਦਿੰਦੀ ਹੈ, ਪਰ ਉਹਦੇ ਬਦਲੇ 'ਚ ਉਹਦੀ ਕੀਮਤ, ਜਿਹੜੀ ਜਦੋਂ ਕੀਮਤ ਅੰਕੀ ਜਾਂਦੀ ਹੈ ਉਹਦੇ 'ਚ ਉਹ ਜਮ੍ਹਾਂ ਨਹੀਂ ਹੁੰਦੀ ਕਿ ਇਹ ਤਾਂ ਸਬਸਿਡੀ ਦੇਤੀ, ਉਹ ਖਰਚਾ ਨਹੀਂ ਜੁੜਿਆ ਜਾਂਦਾ। ਇਹ ਗੱਲ ਉਹਨਾਂ ਦੀ ਕਿਸੇ ਹੱਦ ਤੱਕ ਸਮਝ ਆਉਂਦੀ ਹੈ, ਪਰ ਜ਼ਿਮੀਂਦਾਰ ਇਹ ਸਬਸਿਡੀ ਛੱਡਣ ਲਈ ਤਿਆਰ ਨਹੀਂ, ਔਰ ਵੱਡੀ ਕਿਸਾਨੀ ਵੀ ਲੈ ਰਹੀ ਹੈ, ਪਰ ਜ਼ਿਆਦਾਤਰ ਜਿਹੜੀ 85% ਕਿਸਾਨੀ ਆ ਉਹ 6 ਏਕੜ ਤੋਂ ਘੱਟ ਵਾਲੀ ਹੈ, ਉਹਨਾਂ ਨੂੰ ਆਪਾਂ ਸਮਝਦੇ ਹਾਂ ਕਿ ਜੇ ਸਬਸਿਡੀਆਂ ਵੀ ਖਤਮ ਕਰਤੀਆਂ ਤਾਂ ਉਹਨਾਂ ਦੀ ਸੰਗੀ ਹੋਰ ਘੁੱਟੀ ਜਾਏਗੀ। ਤੁਹਾਨੂੰ ਦੋਹੇ ਤਰ੍ਹਾਂ ਦਾ ਤਜਰਬਾ ਜੀ, ਪੰਜਾਬ 'ਚ ਤੁਸੀਂ ਖੇਤੀ ਕਰਦੇ ਰਹੇ ਹੋ, ਇੱਥੇ ਆ ਕੇ ਕੈਨੇਡਾ ਵਿੱਚ ਵੀ ਖੇਤੀ ਨਾਲ ਜੁੜੇ ਹੋ, ਉੱਤਰੀ ਅਮਰੀਕਾ ਦੇ ਖੇਤੀ ਮਾਡਲਾਂ ਦਾ ਤੁਸੀਂ ਅਧਿਐਨ ਕੀਤਾ, ਇੱਥੇ ਵੀ ਬਹੁਤ ਸਬਸਿਡੀਆਂ ਦਿੱਤੀਆਂ ਜਾਂਦੀਆਂ ਨੇ, ਦੋਹਾਂ ਨੂੰ ਜੇ ਆਪਾਂ ਤੁਲਨਾਤਮਕ ਰੂਪ ਵਿੱਚ ਦੇਖਣਾ ਹੋਵੇ, ਇੱਥੇ ਜਿਹੜਾ ਕਾਰਪੋਰੇਟ ਮਾਡਲ ਅਪਣਾਇਆ ਗਿਆ ਸੀ ਇਹਨਾਂ ਮੁਲਕਾਂ 'ਚ, ਹੁਣ ਉੱਥੇ ਅਪਣਾਉਣ ਦੀ ਗੱਲ ਕੀਤੀ ਜਾ ਰਹੀ ਹੈ, ਤੁਹਾਨੂੰ ਕਿਉਂ ਲੱਗਦਾ ਕਿ ਇਹ ਸਫਲ ਜਾਂ ਅਸਫਲ ਹੋਏਗਾ? ਸਾਡੇ ਤਾਂ ਜਦੋਂ ਵੀ ਕੋਈ ਸਮੱਸਿਆ ਸਮਾਜ ਦੇ ਵਿੱਚ ਆਉਂਦੀ ਹੈ, ਔਰ ਖਾਸ ਤੌਰ 'ਤੇ ਕਿਸੇ ਮਾਡਲ 'ਤੇ, ਤਾਂ ਅਸੀਂ ਉਹ ਕਾਪੀ ਕਰਦੇ ਹਾਂ ਯੂਰਪੀਅਨ ਮਾਡਲ ਤੋਂ, ਵੈਸਟ ਮਾਡਲ ਤੋਂ, ਔਰ ਪਰਟੀਕੁਲਰਲੀ ਅਮੈਰੀਕਾ ਦੇ ਮਾਡਲ ਤੋਂ। ਅਮੈਰੀਕਾ ਦੇ ਵਿੱਚ ਔਰ ਕੈਨੇਡਾ ਦੇ ਵਿੱਚ ਇਹ ਮਾਡਲ ਪੂਰੀ ਤਰ੍ਹਾਂ ਫੇਲ ਹੈ। ਕੈਨੇਡਾ ਦੇ ਵਿੱਚ ਜਿਹੜਾ ਹੈ ਨਾ, 1991 ਤੋਂ ਲੈ ਕੇ ਅਤੇ 2019 ਤੱਕ ਇਹ 30 ਸਾਲ ਦਾ ਸਰਵੇ ਜਿਹੜਾ ਮੈਂ ਤੁਹਾਡੇ ਕੋਲ ਥੋੜ੍ਹਾ ਜਿਹਾ ਡਿਸਕਸ ਕਰੂੰਗਾ ਇਹਦੇ ਨਾਲ, ਕਿ ਇੱਥੇ 390,000 ਫਾਰਮਰ ਸੀਗਾ 1991 'ਚ, ਅਤੇ 2019 ਤੱਕ ਉਹ ਆਉਂਦਾ 30,000 ਫਾਰਮਰ ਰਹਿ ਗਏ। ਛੋਟੇ ਕਿਸਾਨਾਂ ਦੀਆਂ ਜਦੋਂ ਵੱਡੀਆਂ ਕੰਪਨੀਆਂ ਨੇ ਜ਼ਮੀਨਾਂ ਲਈਆਂ, ਬੁਲਕ ਜ਼ਮੀਨਾਂ ਲਈਆਂ, ਲੀਜ਼ 'ਤੇ ਜ਼ਮੀਨਾਂ ਲਈਆਂ, ਤਾਂ ਉਹਨਾਂ ਦੇ ਕੋਲ ਛੋਟੇ ਟਰੈਕਟਰ ਸੀ, ਛੋਟੀਆਂ ਟਰਾਲੀਆਂ ਸੀ, ਛੋਟੇ ਉਹਨਾਂ ਦੇ ਕਿਸਾਨ ਸੀ। ਔਰ ਤੁਹਾਨੂੰ ਯਾਦ ਹੋਵੇਗਾ ਕਿ ਕੈਨੇਡਾ ਦੇ ਵਿੱਚ ਘੋੜਿਆਂ ਨਾਲ ਖੇਤੀ ਕੀਤੀ ਜਾਂਦੀ ਸੀ, ਜਿਹੜੇ ਡੱਚ ਫਾਰਮਰ ਸੀਗੇ, ਇਟਾਲੀਅਨ ਫਾਰਮਰ ਸੀ, ਆਇਰਿਸ਼ ਫਾਰਮਰ ਸੀ। ਆਲੂ ਦੇ ਖੇਤ ਜਦੋਂ ਤਬਾਹ ਹੋ ਗਏ ਸੀ 1840 ਦੇ ਵਿੱਚ, ਤਾਂ ਆਇਰਿਸ਼ ਫਾਰਮਰ ਸਾਡੇ ਇੱਥੇ ਉਹ ਖੇਤੀ ਦੇ ਜਾੜੇ, ਜਿਵੇਂ ਅੱਜ ਅਸੀਂ ਪੰਜਾਬ ਤੋਂ ਉੱਧਰ ਕੇ ਇੱਥੇ ਆ ਰਹੇ ਹਾਂ ਖੇਤੀ ਦੇ ਮਾਰੇ। ਪੰਜਾਬ ਦਾ ਇੱਕ ਆਮ ਸਧਾਰਨ ਛੋਟਾ ਜ਼ਿੰਮੀਦਾਰ ਸੋਚਦਾ ਕਿ 2 ਕਿੱਲੇ ਵੇਚ ਕੇ ਮੁੰਡੇ ਨੂੰ ਆਈਲੈਂਡ ਕਰਾ ਕੇ ਬਾਹਰ ਭੇਜ ਦਿਓ, ਉਹਦਾ ਇੱਥੇ ਕੋਈ ਫਿਊਚਰ ਨਹੀਂ, ਉਹਦੀ ਕੋਈ ਰੈਗੂਲਰ ਇਨਕਮ ਨਹੀਂ ਹੋਣੀ, ਔਰ ਉਹਨੂੰ ਆਪਣਾ ਭਵਿੱਖ ਜਿਹੜਾ ਧੁੰਦਲਾ ਲੱਗ ਨਜ਼ਰ ਆਉਂਦਾ, ਇਸ ਕਰਕੇ ਆਪਣੀ ਧਰਤੀ ਦੀ ਉਹ ਪਲੈਨ ਕਰਕੇ ਇਹ ਜ਼ਿੰਮੀਦਾਰਾਂ ਨਾਲ। ਅੱਛਾ, ਔਰ ਇਹ ਫਾਰਮਰ ਸੀ ਨਾ, ਆਪਣੇ ਡੱਚ ਫਾਰਮਰ ਆਏ, ਆਇਰਿਸ਼ ਫਾਰਮਰ ਆਏ, ਇਟਾਲੀਅਨ ਫਾਰਮਰ ਆਏ, ਜਰਮਨ ਦੇ ਫਾਰਮਰ ਇੱਥੇ ਆਏ, ਔਰ ਉਹਨਾਂ ਨੇ ਆ ਕੇ ਜਦੋਂ ਇੱਥੇ ਖੇਤੀ ਕੀਤੀ, ਔਰ ਉਹਦਾ ਕਾਫੀ ਵੱਡਾ ਹਿੱਸਾ ਖੇਤੀ ਛੱਡਣ ਵਿਚਾਰ ਜੀ, ਔਰ ਜਦੋਂ ਵੱਡੀਆਂ ਕੰਪਨੀਆਂ ਦੇ ਜ਼ਮੀਨਾਂ ਰਹੀਆਂ ਤਾਂ ਉਹਨਾਂ ਦੀ ਛੋਟੀ ਮਸ਼ੀਨਰੀ, ਛੋਟੇ ਹਾਲ ਘੋੜਿਆਂ ਦੀ ਖੇਤੀ, ਔਰ ਜਿਹੜਾ ਜਿੰਨਾ ਵੀ ਇਕਵਿਪਮੈਂਟ ਸੀ ਖੇਤੀ ਦੇ ਨਾਲ, ਉਹ ਸਾਰਾ ਫਾਰਮਰ 'ਚ ਖੜਾ ਤੁਸੀਂ ਦੇਖਿਆ ਹੁਣ, ਅੱਜ ਵੀ ਗਾਲ ਰਿਹਾ, ਉਹਨੂੰ ਰਸਤ ਪੈ ਰਹੀ ਹੈ, ਉਹ ਕਿਸੇ ਕੰਮ ਨਹੀਂ ਆਇਆ। ਸਾਨੂੰ ਇਹ ਕਹਿਣਾ ਕਿ ਜਦੋਂ ਪੰਜਾਬ 'ਚ ਮਾਡਲ ਆਇਆ ਤਾਂ ਪੰਜਾਬ 'ਚ ਵੀ ਖੇਤੀਬਾੜੀ ਵਾਲੇ ਸਾਰੇ ਸਮਾਜ ਦੀ ਬਰਬਾਦੀ ਕਰੂਗਾ, ਇਕੱਲੇ ਖੇਤੀ ਦੀ ਬਰਬਾਦੀ ਨਹੀਂ ਕਰੂਗਾ, ਸਾਡਾ ਸਮਾਜ ਟੁੱਟ ਜੂਗਾ, ਸਾਡੀਆਂ ਸਾਂਝਾਂ ਟੁੱਟ ਜਾਣਗੀਆਂ। ਔਰ ਜਿਹੜੀਆਂ ਅਸੀਂ ਸੁਪਨੇ ਸਾਂਝੀ ਖੇਤੀ ਦੇ ਸਮਾਜ ਦੀ ਰਿਵਾਈਵਲ ਦੇ ਲੈਣੇ ਹਾਂ, ਜਿਹੜਾ ਪੰਜਾਬ ਫਸਲਾਂ ਗਰਾਂ ਦੇ ਨਾਂ 'ਤੇ ਉਹਦੀ ਗੱਲ ਅਸੀਂ ਕਰਦੇ ਹਾਂ, ਉਹ ਸਾਡਾ ਕਿਤੇ ਦਿਖਾਉਣਾ ਲੱਭਣਾ ਨਹੀਂ ਜੀ। ਬਿਲਕੁਲ, ਆਪਾਂ ਇਹ ਗੱਲਬਾਤ ਇਸੇ ਤਰ੍ਹਾਂ ਜਾਰੀ ਰੱਖਾਂਗੇ ਜੀ, ਅਤੇ ਆਪਾਂ ਇੱਥੇ ਹੁਣ ਸਮਾਂ ਹੋ ਗਿਆ ਇੱਕ ਛੋਟੀ ਜਿਹੀ ਕਮਰਸ਼ਲ ਬ੍ਰੇਕ ਦਾ,
ब्रेक तो बाद जल्दी वापस आके असी इहदे कानूनी पक्ष ते भी विचार करांगे और किसान जिहड़े दिल्ली दीआं बरूहां ते अंदोलन मंगाई बैठे ने उहनां दे किहो जिहे हालात बने हुए ने उत्थे एक शरारती अंसर फड़िया होया जिन्हां बारे खुलासा इह कीता जा रिहा कि उहने चार अजिहे आगूआं दीआं तस्वीरां उहदे मोबाइल फोन 'च लभियां ने जिन्हां नूं गोली मारी जाणी सी। ब्रेक तो बाद आउंदे हां। ब्रेक तो बाद सारयां दा एक बार फिर हार्दिक स्वागत है। प्रोग्राम दे इस हिस्से च असीं गल करांगे किसान अंदोलन दी, जिहड़ा हुण सिर्फ किसान अंदोलन नहीं रह गया, जन अंदोलन बन गया है। क्योंकि पंजाब, हरियाणा ते यूपी ही इस अंदोलन नूं अगवाई नहीं दे रहे, इहदे च मध्य प्रदेश, उत्तराखंड ते होरनां सूबयां तों, राजस्थान तों वी किसान आ के दिल्ली दीआं बरूहां मल्ली बैठे ने। आउण वाले कुछ दिनां दे विच इस अंदोलन नूं किवें होर अगे सिखरां ते पहुँचाउणा है, ये किसान आगू दस सकदे ने। मैं सुरजीतपाल सिंह जी तुहाडे कोल ये जानना चाहांगा, करोना वायरस की इस महामारी मौके जदों मजदूर नंगे पैरीं सड़कां ते तुरे जा रहे सी, उन्हां दी कोई बात पुछण वाला नहीं सी, सरकार नूं कादी इन्नी काली पई सी कि कानून लियांदा जाए, किहने इस कानून की मांग की सी, ये वी ऑर्डीनेंस लिया के, ऑर्डीनेंस तुहानूं वध पता है कदों लियांदे जांदे ने, किहड़ी इहो जिही एमरजेंसी पई सी कि उन्हां नूं ऑर्डीनेंस लिया के ये बिल कानून बनाने पए। देखो जिहड़ा सुन सानू आपां नूं आया है कि क्यों इन्हां ने इन्नी जल्दबाजी की, कि सरकार की किहड़ी इहो जिही मजबूरी सी जिहदे करके इन्हां ने बैकडोर एंट्री की और पार्लीमेंट च बिना किसी लंबी डिस्कशन तो 6 महीने का सानू सोचने लई टाइम नहीं दिता। जदों असीं पूरी इस प्रक्रिया नूं एक वक्खरे अंदाज च देखते हैं, देखो जिस तरह ये कहा गया कि IMF जिहड़ा सानू फंडिंग नहीं करेगा, IMF दीआं रिकमेंडेशन सीगियां, इंटरनेशनल मोनिटरी फंड जिहड़ा सानू, जिहड़ा साडा लैंडर है जिहने सानू करजा देना है, सानू वह करजा देने वाले लैंडर दीआं कुछ शर्तां वह मनणियां पैणियां, वह रिकमेंडेशन जिहड़ियां सीगियां वह प्राइवेट कंपनी के हक दीआं सीगियां, वड्डियां कंपनियां के हक। दूजी वजह यह भी कही जाती है कि जिहड़ा कारपोरेट वर्ल्ड सीगा साडे, वो कारपोरेट वर्ल्ड के अपने मफाद होंगे है, सरकारों नूं वो चुन जिहड़ा मतलब होंगे है, तब ये पिछे कारपोरेट वर्ल्ड की एक अपनी सोची समझी चाल सी। इस तरह का असी सारा नैरेटिव जिहड़ा किसान स्टेजिस के उपर न्यूज़ पेपर के जा सी जिहड़े खेती मार ने सी उन्हां दे कोल सुनदे आ भी की कारण बनिया, पर जिहड़ा बनिया वो बहुत जल्दबाजी बनिया, जिहदे च सब तो वड्डी गल इह हुई कि किसान की शमूलीयत नहीं की गई, किसान नूं पुछया नहीं गया। 70 करोड़ जिहड़ा किसान है वो खेतीबाड़ी के उत्ते मजदूर के रूप के आड़ती के रूप के होर रूपों के गुजारा करता है और 70 करोड़ चीज़ों से वो रह नहीं गई, उन्होंने कुछ किया गया, उन्होंने थोपी गई ये डिसीजन जिहड़ा, तो फिर लोगों को लग्या कि सानू नामंजूर है, असी इहनू नहीं मानते, एक फैसला साढ़े हक का नहीं। तो उन्होंने जिहड़े किसान सी उन्होंने ये रिव्यू की, गवर्नमेंट के कोल गुहार लाई अपनी, पर चंगा इहदे नाल ये हो गया कि एक जिहड़ा सदियां मतलब काफ़ी दहाकियां दा डिप्रेशन पिया सी, किसान आत्महत्या पिछले 20 साल तो कर रहे सी, नकदी जितनी रेहां सप्रेहां, साढ़े पानी का नुकसान और साड़ी धरती का नुकसान, साढ़े जीव जंतुआ का नुकसान, एक किसे ये सारे नैरेटिव के उपर बिल्कुल कोई डूंगी गलबात नहीं हुई सी और किसानों के हकों के उपर भी गलबात नहीं हुई सी। ईवन जी प्रोफेसर स्वामीनाथन साहब और जी रिपोर्टा उन्होंने 5 रिपोर्टा दी उन्होंने भी उन्होंने गल मनी है कि किसानों को लिया नहीं गया, पूछा नहीं गया। सो जरा भी जो भी यही होया लगता सी कि समथिंग रोंग है, दाल च कहते होंगे कुछ काला, बिल्कुल जी, जिसे करके अज किसान जो 7 स्टेटा का दिल्ली बैठा जाए 10 स्टेटा का रस्ते में फिर जी और बाकी जो स्टेटा का किसान है वो जागृत हो रहे हैं जी। एक पासे सुझाव आ रहा सरकार वालों जी, जी 11 गल्लां बातां 11 गेड़ जिहड़े मुकम्मल हो चुके ने, हुण गलबात टुट चुकी है, अगली तरीक गलबात लई कोई तय नहीं की गई तो डेडलॉक पैदा हो गया। किसान आगुआं नूं अपने जिहड़े इस अंदोलन नूं हुण अनुशासन दे विच रखण, जाबते च रखण दी सब तो वड्डी चुनौती सामने आ रही है। दूजे पासे उन्हां नूं ये पता लग रहा है कि सरकार उन्हां नूं गलबात दे गेड़ां च चिट्ठी पत्री दे जवाबां सवालां च उलझा के मसले नूं लटकाउणा चाहुंदी है ते पैरलल कोई होर ये कोई इस तरह की धिर खड़ा करना चाहती है। हुण सुप्रीम कोर्ट के गल चलेगी, सुप्रीम कोर्ट ने 4 मैंबरां की कमेटी बनाती, विच्चों जिहड़े
मिस्टर मान सी वो अस्तीफा दे गए छड़ गए ने तीन मैंबर कह रहे हैं कि असी सारे स्टेक होल्डर नाल गल करांगे सानू किसानां नाल गल करके असी इहदा कोई वधिया सुझाव देवांगे। हालांकि सानू पता है कि वो तीन उही अखौती विद्वान ने जिहड़े इन्हां बिलां दी महिमा गाउंदे रहे ने जिन्हां दे आर्टिकल अखबारां छपे ने जिन्हां दे विचार पहलां ही सरकार पक्षी ने। हुण सरकार सुप्रीम कोर्ट दा मोढा वरतना चाहुंदी है पर सुप्रीम कोर्ट क्योंकि सुप्रीम है मुल्क दे विच उन्हें सुप्रीम रहना है संविधान दे मुताबक जिहड़ी उहदी उच्चता स्थापित कीती गई है सुप्रीम कोर्ट तो बहुत उम्मीदां ने। विच विच ये भी सुझाव आउंदा है कि पंजाब सरकार नू सुप्रीम कोर्ट तक पहुँच करनी चाहीदी सी तर कह दिता जांदा है क्योंकि खेतीबाड़ी ये जिहड़ा सूबाई विषय है सूबे का विषय है तो सरकार ने इनू खेतीबाड़ी दे सूबियां दे संविधानक हक्कां ते डाका मार के ये बाईपास करके सूबे दे हक्कां नू ये कानून पास किए ने ये ट्रेड वाली लिस्ट च पास किए गए ने बड़ी चलाकी दे नाल ते ये फैडरलिज्म ते जिहड़ा संघी ढांचे का भी मुद्दा किवें सूबियां दी संघी घुट के उहनां दे संघी हक्कां ते डाका मारिया गया तो यह मसला भी की पंजाब सरकार जां दूजियां सरकारां नू सुप्रीम कोर्ट विच लिजाणा चाहीदा सुप्रीम कोर्ट इहदा कोई हल कढ सकदी है जी। देखो जिहड़ी सुप्रीम कोर्ट है उहदे कोले अनलिमिटेड पावर्स ने जिहड़ी सर्वोच्च अदालत है भारत दी जिहनूं असीं माणयोग सुप्रीम कोर्ट कहिंदे आ उहनां कोले बहुत सारियां पावर्स ने उह अपने ही डिसीजन नूं फिर दुबारा रिव्यू कीता जा सकदा है। उह जिहड़ी जिहड़ी कमेटी नूं किसान रद्द कर रहे हैं और जिहड़ी कमेटी किसानां नूं लग रही है कि साडी तां फिर उह मुड़कड़ बोती बोर्ड थले साडी समूहियत नहीं हो रही जे सुप्रीम कोर्ट ने कमेटी बनाउणी होवे तां असीं सुप्रीम कोर्ट नूं बेनती कर सकदे हां कि उह जिहड़े किसान लीडर्स उत्थे बैठे ने 40 ਜਾਂ 50 ਲੀਡਰਸ ਉੱਥੇ ਜਦੋਂ ਮੀਟਿੰਗ ਵਾਸਤੇ ਤੁਸੀਂ ਬੁਲਾ ਲੈਣਾ ਫਿਰ ਉਹਨੂੰ ਕਮੇਟੀ 'ਚ ਕਿਉਂ ਨਹੀਂ ਤੁਸੀਂ ਪਾਇਆ ਤੁਸੀਂ ਬਾਹਰ ਦੇ ਦੋ ਕਮੇਟੀ 'ਚ ਪਾਉਂਦੇ ਹੋ ਵਿਕਟਮ ਧਿਰ ਨਾਲ ਇਨਸਾਫ ਉੰਨੀ ਦੇਰ ਨਹੀਂ ਹੋ ਸਕਦਾ ਜਦ ਤੱਕ ਵਿਕਟਮ ਧਿਰ ਨੂੰ ਆਪਣਾ ਪੱਖ ਜਿਹੜਾ ਹੈ ਉਹ ਪੂਰਾ ਰੱਖਣ ਨਹੀਂ ਦਿੱਤਾ ਜਾਏਗਾ। ਸੋ ਵਿਕਟਮ ਧਿਰ ਜਿਹੜੀ ਹੈ ਉਹ ਹਾਰੀ ਲਾ ਰਹੀ ਹੈ ਕਿ ਦੇਖੋ ਸਾਡੇ ਲੋਕਾਂ ਨੂੰ ਕਾਂਸਟੀਟਿਊਸ਼ਨ ਆਫ ਇੰਡੀਆ ਨੇ ਕਾਂਸਟੀਟਿਊਸ਼ਨ ਪ੍ਰੈਮਬਲ ਦੇ ਵਿੱਚ ਔਰ ਫੰਡਾਮੈਂਟਲ ਰਾਈਟਸ ਦੇ ਫੰਡਾਮੈਂਟਲ ਰਾਈਟਸ ਦੇ ਵਿੱਚ ਸਾਡਾ ਪਹਿਲਾ ਹੱਕ ਹੈ ਕਿ ਅਸੀਂ ਬਿਨਾਂ ਹਥਿਆਰਾਂ ਤੋਂ ਸ਼ਾਂਤੀ ਨਾਲ ਇਕੱਠੇ ਹੋ ਸਕਦੇ ਹਾਂ ਸਾਡਾ ਕੰਸਟੀਟਿਊਸ਼ਨਲ ਰਾਈਟ ਹੈ ਸਾਡਾ ਫੰਡਾ ਫੰਡਾਮੈਂਟਲ ਰਾਈਟ ਹੈ। ਤਾਂ ਦੂਸਰੀ ਗੱਲ ਸੀ ਜਿਹੜੀ ਕਮੇਟੀ ਰੱਦ ਕਿਸਾਨਾਂ ਨੇ ਕੀਤੀ ਹੈ ਕਿਸਾਨਾਂ ਨੇ ਬਿਲਕੁਲ ਠੀਕ ਕੀਤੀ ਹੈ ਸੁਪਰੀਮ ਕੋਰਟ ਨੂੰ ਚਾਹੀਦਾ ਹੈ ਮਾਣਯੋਗ ਸੁਪਰੀਮ ਕੋਰਟ ਜਿਹੜੀ ਹੈਗੀ ਹੈ ਉਹ ਕਿਸਾਨਾਂ ਦੇ ਵਿੱਚੋਂ ਕੁਝ ਕਿਸਾਨਾਂ ਦੇ ਨੁਮਾਇੰਦੇ ਲੈ ਕੇ ਜੇ ਕਮੇਟੀ ਦਾ ਸਾਈਜ਼ ਵੱਡਾ ਹੁੰਦਾ ਤਾਂ ਅਸੀਂ ਕਿਹੜਾ ਕਮੇਟੀ ਨੂੰ ਪੇ ਕਰਨਾ ਹੈ ਕਮੇਟੀ ਦਾ ਸਾਈਜ਼ ਵੱਡਾ ਕਰ ਦਿਓ। ਦੂਸਰੀ ਗੱਲ ਸੀ ਕਿ ਇਹ ਜਿਹੜਾ ਤੁਸੀਂ ਗੱਲ ਕੀਤੀ ਹੈ ਕਿ ਇਹ ਰਾਜਾਂ ਦਾ ਵਿਸ਼ਾ ਹੈ ਕੰਕਰੈਂਟ ਲਿਸਟ ਵਿੱਚ ਰਾਜਾਂ ਨੂੰ ਇਹ ਵਿਸ਼ਾ ਦਿੱਤਾ ਗਿਆ ਹੋਇਆ ਸੀ ਜਿਹੜਾ ਉਹਨਾਂ ਦਾ ਜਿਹੜਾ ਕੋਰਲੇਸ਼ਨ ਨਹੀਂ ਬਣ ਰਿਹਾ ਨਰਿੰਦਰ ਤੋਮਰ 11 ਵਾਰ ਦੀ ਗੱਲਬਾਤ ਫਰਮੈਟ ਜਿਹੜੀ ਟੁੱਟ ਚੁੱਕੀ ਹੈ ਸਰਕਾਰ ਇਸ ਗੱਲ ਤੇ ਜਿਹੜਾ ਕਿ ਅਸੀਂ ਤੁਹਾਡੀ ਅਮੈਂਡਮੈਂਟ ਕਰ ਦਿੰਦੇ ਨੇ ਉਹ ਕਹਿੰਦੇ ਕਿ ਅਮੈਂਡਮੈਂਟ ਤਾਂ ਅਸੀਂ ਮੰਨੀਏ ਵੀ ਜੇ ਸਾਡਾ ਰਾਜ ਸਰਕਾਰ ਦਾ ਅਸੀਂ ਰਾਜ ਸਰਕਾਰ ਨਾਲ ਬੈਠ ਕੇ ਗੱਲ ਕਰਦੇ ਕਿ ਰਾਜ ਸਰਕਾਰ ਨੂੰ ਆਪਣੇ ਰਾਜ ਦੀ ਭੂਮੀ ਬਾਰੇ ਪਾਉਣ ਪਾਣੀ ਬਾਰੇ ਦੁਨੀਆ ਜਿੰਨੇ ਵਿੱਚ ਸਟੱਡੀ ਹੋਈ ਹੁੰਦੀ ਹੈ ਔਰ ਉਹ ਉਹਦੀ ਖੇਤੀ ਲੋਕਲ ਖੇਤੀ ਬਾਰੇ ਨੇ ਲੋਕਲ ਖੇਤੀ ਦੀਆਂ ਚੁਣੌਤੀਆਂ ਬਾਰੇ ਜਿਵੇਂ ਹੁਣ ਬਹੁਤ ਸਾਰੀਆਂ ਥਾਵਾਂ ਦੇ ਉੱਪਰ ਕਿਸਾਨ ਜਿਹੜੀ ਹੈ ਮੈਂ ਹੋਰ ਥਾਵਾਂ ਤੇ ਬੜੀ ਬੜੀ ਆ ਉੱਥੇ ਇਰੀਗੇਸ਼ਨ ਦੇ ਸੋਰਸ ਹੋ ਰਹੇ ਨੇ ਸਾਡੇ ਅਮਰੀਕਾ ਤੋਂ ਵੱਧ ਪ੍ਰੋਟੈਕਟ ਨੇ ਪੰਜਾਬ ਤੋਂ ਜਿਹੜੀ ਨੀਤੀ ਅਸੀਂ ਇੱਥੇ ਸਟੇਟ ਨੇ ਆਪਣੀ ਸਟੇਟ ਬਣਾਉਣੀ ਆ ਉਹ ਦੂਜੀ ਹੋ ਸਕਦਾ ਸਟੇਟ ਲਈ ਉਹ ਪੂਰੀ ਬਣਾਵੇ ਬਣੀ ਨਾ ਹੋਵੇ ਸੋ ਇਸ ਕਰਕੇ ਖਾਨ ਜਦੇ ਬੰਦੀਆਂ ਇਹ ਰੌਲਾ ਪਾ ਰਹੀ ਹੈ ਕਿ ਇਹ ਸਟੇਟ ਨੂੰ ਸਬਜੈਕਟ ਦਿਓ ਫਿਰ ਅਸੀਂ ਆਪਣੀ ਸਟੇਟ ਦੇ ਨਾਲ ਬੈਠ ਕੇ ਵਿਚਾਰ ਵਟਾਂਦਰਾ ਕਰ ਲਾਂਗੇ ਜੀ। ਸੁਰਜੀਤਪਾਲ ਜੀ ਦੇਖੋ ਆਪਾਂ ਜਾਣਦੇ ਹਾਂ ਕਿ ਇੱਕ ਤਾਂ ਉਹ ਪੰਜਾਬ ਹੈ ਜਿਹਨੂੰ ਆਪਾਂ ਲਹਿੰਦਾ ਪੰਜਾਬ ਕਹਿੰਦੇ ਹਾਂ ਭਾਰਤ ਵਿਚਲਾ ਪੰਜਾਬ, ਇੱਕ ਹੈ ਪਰਦੇਸੀ ਪੰਜਾਬ ਜਿਹੜਾ ਬਰੈਂਪਟਨ ਸਰੀ ਵੈਨਕੂਵਰ ਅਤੇ ਸਾਊਥ ਹਾਲ 'ਚ ਅਮਰੀਕਾ ਕਨੇਡਾ ਦੇ ਫ੍ਰਿਜਨੋ ਅਤੇ ਕੈਲੀਫੋਰਨੀਆ ਵਰਗੇ ਸੂਬਿਆਂ ਦੇ ਵਿੱਚ ਵਸਿਆ ਹੋਇਆ। ਇੱਥੇ ਜਿਹੜਾ ਪਰਦੇਸੀ ਪੰਜਾਬ ਹੈ ਇਹਦੀ ਬਹੁਤ ਪਾਵਰ ਹੈ, ਅਸੀਂ ਫੈਲੇ ਹੋਏ ਹਾਂ ਕੁੱਲ ਦੁਨੀਆ ਦੇ ਵਿੱਚ, ਹੁਣ ਪੰਜਾਬ ਕੋਈ ਛੋਟਾ ਨਹੀਂ ਰਹੇਗਾ, ਕੁੱਲ ਦੁਨੀਆ ਦੇ ਵਿੱਚ ਪੰਜਾਬੀ ਫੈਲੇ ਹੋਏ ਨੇ, ਬੜੀ ਵੱਡੀ ਤਾਕਤ ਹੈ, ਉਹ ਸਰਕਾਰੀ ਦਰਬਾਰੇ ਪਹੁੰਚ ਰੱਖਦੇ ਨੇ, ਸਾਰਾ ਕੁਛ ਉਹਨੇ ਦਿਖਾ ਵੀ ਦਿੱਤਾ ਜਿਸ ਤਰ੍ਹਾਂ ਤਨ ਮਨਜੀਤ ਸਿੰਘ ਢੇਸੀ ਹੋਰੀ ਪਾਰਲੀਮੈਂਟ ਦੇ ਵਿੱਚ ਬੋਲੇ, ਕਨੇਡਾ ਦੇ ਪ੍ਰਧਾਨ ਮੰਤਰੀ ਜਸਟਿਨ ਟੂਡੋ ਨੇ ਬਿਆਨ ਦਿੱਤੇ ਨੇ, ਅਤੇ ਇਹ ਸਾਰਾ ਕੁਛ ਤੋਂ ਬਾਅਦ ਇੱਕ ਵੱਡੀ ਮਾਰਕੀਟ ਹੈ ਜਿਹੜੀ ਪੰਜਾਬ ਦੇ ਵਿੱਚ ਪੈਦਾ ਹੁੰਦੇ ਖੇਤੀ ਉਤਪਾਦਾਂ ਦੀ ਇੱਥੇ ਖਪਤ ਕਰ ਸਕਦੀ ਹੈ। ਆਪਾਂ ਇੱਥੇ ਦਾਲਾਂ ਚੱਕਦੇ ਹਾਂ ਸਟੋਰਾਂ 'ਚ ਜਾ ਕੇ, ਹੋਰ ਬੜਾ ਕੁਛ ਹੈ। ਪੰਜਾਬੀ ਡਾਇਸਪੋਰਾ ਪੰਜਾਬ ਦੇ ਆਪਣੇ ਹੀ ਉਹਨਾਂ ਵੀਰਾਂ ਦੀ ਕਿਵੇਂ ਬਾਂਹ ਫੜ ਸਕਦਾ ਹੈ? ਦੇਖੋ
ਪੰਜਾਬ ਦਾ ਕਾਫੀ ਸਾਰਾ, ਮੈਂ ਕਹਿੰਦਾ 40 ਤੋਂ 50 ਲੱਖ ਬੰਦਾ ਬਾਹਰ ਡੈਸਪੋਰਾ ਦੇ ਵਿੱਚ ਬੈਠਾ ਹੈ। ਕੋਈ ਆ ਇਹਨਾਂ ਕੰਟਰੀਆਂ 'ਚ ਬੈਠਾ, ਕੋਈ ਅਰੇਬਿਕ ਕੰਟਰੀਆਂ 'ਚ ਬੈਠਾ ਹੈ, ਆਸਟ੍ਰੇਲੀਆ ਬੈਠਿਆ, ਨਿਊਜ਼ੀਲੈਂਡ ਬੈਠਿਆ ਹੈ, ਔਰ ਉਹ ਸਾਰੇ ਹੀ ਲੋਕ ਇਹਨਾਂ ਥਾਵਾਂ 'ਤੇ ਆ ਕੇ ਸੈਟਲ ਹੋਏ ਨੇ। ਉਹ ਪੰਜਾਬ ਦੀ ਫਾਈਨੈਂਸ਼ੀਅਲ ਹੱਬ ਬਣ ਸਕਦੇ ਆ, ਪੰਜਾਬ ਦੀ ਇਮੋਸ਼ਨਲ ਹੱਬ ਬਣ ਸਕਦੇ ਆ, ਪੰਜਾਬ ਨੂੰ ਰੀਥਿੰਕਿੰਗ ਪੰਜਾਬ ਦੇ ਉੱਤੇ ਜਿਹੜੀ ਉਹ ਕਰ ਸਕਦੇ, ਉਹਨਾਂ ਕੋਲ ਬੜੀ ਸ਼ਕਤੀ ਹੈ। ਪਰ ਉਹ ਸਾਰੇ ਕਾਸੇ ਤੋਂ ਪਹਿਲਾਂ ਦੋ ਚੀਜ਼ਾਂ ਬਹੁਤ ਜ਼ਰੂਰੀ ਨੇ। ਮੈਂ ਕਹਿੰਦਾ ਸਾਡੇ ਪੂਰੇ ਸਮਾਜ ਵਿੱਚ, ਜੇ ਮੈਂ ਉੱਚੇ ਵੱਡੇ ਰੂਪ 'ਚ ਇੰਟਰਟੈਲਿਟੀ 'ਚ ਦੋ ਵਰਗਾਂ 'ਚ ਵੰਡ ਸਕਦੇ ਆਪਾਂ ਨੂੰ, ਇੱਕ ਉਹ ਲੋਕ ਨੇ ਜਿਹੜੇ ਬਹੁਤ ਚੁਸਤ ਨੇ, ਬੜੇ ਸਿਆਣੇ ਹੈ ਪਰ ਇਮਾਨਦਾਰ ਨਹੀਂ ਹੈਗੇ। ਕਿ ਪ੍ਰਵਾਸੀ ਕੀ ਕਰ ਸਕਦੇ ਆ ਧਰਤੀ ਲਈ? ਸਭ ਤੋਂ ਪਹਿਲਾਂ ਪ੍ਰਵਾਸੀਆਂ ਨੂੰ ਇਮਾਨਦਾਰੀ ਨਾਲ ਆਪਣੇ ਦਿਲ ਤੋਂ ਇਹ ਪ੍ਰਣ ਕਰੋ ਕਿ ਅਸੀਂ ਆਪਣੀ ਧਰਤੀ, ਸਾਡੀ ਧਰਤੀ ਨੂੰ ਜ਼ਹਿਰ ਮੁਕਤ ਕਰਨਾ ਹੈ, ਸਾਡੀ ਧਰਤੀ ਸੰਭਾਲਣੀ ਹੈ, ਸਾਡਾ ਕਲਚਰ ਤਾਂ ਬਚੂਗਾ, ਸਾਡੀ ਬੋਲੀ ਤਾਂ ਬਚੂ, ਸਾਡਾ ਸੱਭਿਆਚਾਰ ਤਾਂ ਬਚੂ, ਸਾਡੀ ਸੱਭਿਆਚਾਰ ਜਿੰਦ ਜਾਨ ਹੈ। ਜੀ ਉਹਦੇ ਲਈ ਮੈਂ ਜੋ ਚਾਰ ਗੱਲਾਂ ਮੇਰੇ ਤੁਹਾਡੇ ਪ੍ਰੋਗਰਾਮ ਦੇ ਸਰੋਤਿਆਂ ਨੂੰ ਤੁਹਾਡੇ ਜ਼ਰੀਏ ਮੈਂ ਜ਼ਰੂਰ ਕਹਿਣੀ ਚਾਹਾਂਗਾ ਕਿ ਸਭ ਤੋਂ ਪਹਿਲੀ ਗੱਲ ਤਾਂ ਇਸ ਵਾਰੀ ਇਹ ਸੰਕਟ ਦੀਆਂ ਘੜੀਆਂ, ਸਾਡੇ 125 ਤੋਂ ਉੱਪਰ ਬੰਦੇ ਸ਼ਹੀਦੀਆਂ ਪਾ ਚੁੱਕੇ ਆ ਦਿੱਲੀ, ਉੱਥੇ ਬੈਠੇ। ਇਸ ਵਾਰੀ ਜਿਹੜੇ ਨੀਡੀ ਕਿਸਾਨ ਨੇ, ਅਸੀਂ ਉਹਨਾਂ ਦਾ ਠੇਕਾ ਲਾ ਲਓ, ਹੱਥ ਬੰਨ ਕੇ ਮੇਰੀ ਬੇਨਤੀ ਹੈ ਕਿ ਜਿਹੜੇ ਬੰਦੇ 50-50 ਹਜ਼ਾਰ, 60-60 ਹਜ਼ਾਰ ਰੁਪਇਆ ਠੇਕਾ ਲੈ ਕੇ ਔਰ ਝੋਨੇ ਦੇ ਵਿੱਚੋਂ ਰੇਹਾਂ ਸਪਰੇਆਂ ਪਾ ਕੇ ਆਪਣਾ ਜੀਵਨ ਬਸਰ ਕਰ ਰਿਹਾ, ਅਸੀਂ ਬਹੁਤ ਸਾਰੇ ਲੋਕ ਦੋ ਦੋ ਪੈਨਸ਼ਨਾਂ ਲੈਂਦੇ ਹਾਂ, ਉੱਥੋਂ ਦੀ ਪੈਨਸ਼ਨ ਲੈਂਦੇ ਹਾਂ, ਫਿਰ ਇੱਥੋਂ ਦੀ ਪੈਨਸ਼ਨ ਲੈਂਦੇ ਹਾਂ, ਔਰ ਸਾਡੇ ਇੱਥੇ ਵੀ ਰੋਟੀ ਪਾਣੀ ਠੀਕ ਚੱਲਦੇ ਨੇ। ਮੈਂ ਉਹਨਾਂ ਨੂੰ ਬੇਨਤੀ ਕਰੂੰਗਾ ਕਿ ਅਸੀਂ ਉੱਥੋਂ ਦਾ ਠੇਕਾ ਲਿਆ ਕੇ ਆਪਣੀ ਮਸੀਹੀਆਂ ਗੱਡੀਆਂ 'ਚ ਤੇਲ ਪਾਉਂਦੇ ਹਾਂ, ਅਸੀਂ ਸ਼ੋਸ਼ੇ ਬਾਜ਼ਾਂ 'ਚ ਖਰਚ ਕਰਦੇ ਹਾਂ, ਅਸੀਂ ਅਨਸੈਸਰੀ ਬੇਲੋੜੇ ਖਰਚ ਕਰਦੇ ਹਾਂ, ਅਸੀਂ ਨੀਡ ਲਈ ਨਹੀਂ ਜਾਂਦੇ, ਉਹ ਨੀਡ ਲਈ ਜਾਂਦੇ, ਅਸੀਂ ਗਰੀਬ ਲਈ ਜਾ ਰਹੇ ਹਾਂ। ਸੋ ਉਹਨਾਂ ਬੰਦਾ ਮੇਰੀ ਬੇਨਤੀ ਹੈ ਕਿ ਉਹਨਾਂ ਭਰਾਵਾਂ ਤੋਂ ਠੇਕਾ ਲਾ ਲਓ, ਉਹਨਾਂ ਦਾ ਠੇਕਾ ਜਿੰਦ ਜਾ ਰਿਹਾ। ਔਰ ਦੂਸਰੀ ਗੱਲ ਕਿ ਸਾਡੀਆਂ ਜ਼ਮੀਨਾਂ ਪ੍ਰਵਾਸੀ ਭਾਰਤੀ ਉਹ ਲਿਖ ਲਓ ਅੱਜ ਗੱਲ, ਮੈਂ ਤੁਹਾਨੂੰ ਚਾਹਦਾ ਨਾ ਬੇਨਤੀ ਕਰਦਾ ਵੀ ਝੋਨਾ ਲਾਉਣਾ ਬੰਦ ਕਰ ਦਿਓ, ਝੋਨਾ ਸਾਡੀ ਧਰਤੀ, ਇਹ ਗ੍ਰੀਨ ਮੌਨਸਟਰ ਹੈ, ਇਹ ਸਾਡੀ ਧਰਤੀ ਦਾ ਪਾਣੀ ਨਹੀਂ ਪੀਣਾ ਹੈ, ਆਉਣ ਵਾਲੀ ਨਸਲਾਂ ਦਾ ਜਨਰੇਸ਼ਨ ਸਾਨੂੰ ਪਾਣੀ ਨਹੀਂ ਚੁਕਾਉਗੀ। ਔਰ ਜੇ ਅਸੀਂ ਕੋਈ ਗੱਲ ਹੁਣ ਵੀ ਨਾ ਬੋਲੇ ਤਾਂ ਫਿਰ ਕਦੋਂ ਬੋਲਾਂਗੇ ਅਸੀਂ? ਲਾਹੌਰ ਤੋਂ ਲੈ ਕੇ ਜਿਹੜਾ ਹੈ ਨਾ ਆਪਣਾ ਲਾਹੌਰ ਤੋਂ ਲੈ ਕੇ ਤੇ ਕੁਰੂਕਸ਼ੇਤਰ ਤੱਕ ਬਹੁਤ ਜ਼ਿਆਦਾ ਪਾਣੀ, ਇਹ ਆਰਟੀਫਿਸ਼ਲ ਲੇਕ ਬਣ ਜਾਂਦੀ ਸਾਡੀ ਧਰਤੀ 4 ਮਹੀਨਿਆਂ ਦੇ ਲਈ, ਔਰ ਬੜੇ ਪਾਣੀ ਜਿਹੜਾ ਟ੍ਰੇਨਾਂ ਤੋਂ ਲੈ ਕੇ ਜਾਂਦਾ ਰਿਹਾ, ਪਾਣੀ ਪੀਣ ਦੀ ਸਮੱਸਿਆ ਆ ਜਾਂਦੀ ਹੈ ਉੱਥੇ, ਪਾਣੀ ਨਹੀਂ ਪੀਣ ਦੇ ਖੁਣੋ ਪਸ਼ੂ ਮਰ ਰਹੇ ਆ, ਬੰਦੇ ਮਰ ਰਹੇ ਆ, ਔਰ ਉਹਨਾਂ ਨੂੰ ਵਿਚਾਰਿਆਂ ਨੂੰ ਬੜੀਆਂ ਦਿੱਕਤਾਂ ਆਉਂਦੀਆਂ, ਔਰ ਅਸੀਂ ਇੱਥੇ ਝੋਨਾ ਲਾ ਕੇ ਉੱਥੇ ਫਲੱਡਿੰਗ ਕਰਕੇ, ਸਾਡੀਆਂ ਟੈਕਨੀਕਸ ਵੀ ਬੜੀਆਂ ਪਾਣੀਆਂ ਨੇ। ਦੂਜੀ ਚੀਜ਼ ਕਿ ਝੋਨਾ ਲਾਉਣਾ ਬੰਦ ਕਰ ਦਿਓ, ਤੀਜੀ ਗੱਲ ਇਹ ਹੈ ਕਿ ਧਰਤੀ 'ਤੇ ਔਰਗੈਨਿਕ ਫਾਰਮਿੰਗ ਕਰੋ, ਉਹ ਭਾਵੇਂ ਪਰਮਾਕਲਚਰ ਦੀ ਹੋਵੇ, ਉਹ ਬਿਨਾਂ ਰੇਹ ਸਪਰੇਅ ਦੀ ਖੇਤੀ ਹੋਵੇ, ਅਸੀਂ ਸੌ ਪਾਲੋ ਕੇ ਅਸੀਂ ਆਪਣੀ ਧਰਤੀ 'ਚ, ਤਾਂ ਹੀ ਤੁਹਾਡੇ ਜੀਵ ਜੰਤੂ, ਤੁਹਾਡੇ ਪਸ਼ੂ ਪੰਛੀ, ਜਿਹੜੇ ਪੋਲੀਨੇਟਰਸ ਹੈ ਨਾ, ਉਹ ਤਾਂ ਸਾਰੀ ਮਾਰਦੇ ਸੀ, ਜਿਹੜੇ ਪੋਲੀਨੇਸ਼ਨ ਕਰਦੇ ਸੀ ਜੀਵ ਜੰਤੂ, ਅਸੀਂ ਸਾਰੀ ਮਾਰਦੇ, ਉਹਨਾਂ ਦਾ ਲੇਖਾ ਜੋਖਾ ਕਰਨਾ ਸੀ ਯੂਨੀਵਰਸਿਟੀ ਨੇ, ਉਹਨਾਂ ਦਾ ਲੇਖਾ ਜੋਖਾ ਕਰਨਾ ਸੀ ਸਰਕਾਰਾਂ ਨੇ, ਔਰ ਸਾਡੀ ਸਰਕਾਰਾਂ ਮਤਲਬ ਹਾਰਡ ਵਰਕਿੰਗ ਯੂਨੀਵਰਸਿਟੀ ਪਤਾ ਲੱਗਿਆ ਵੀ ਵਿਦਵਾਨ ਇਸ ਲੇਖੇ ਜੋਖੇ ਤੋਂ ਬਿਨਾਂ ਹੀ ਸਾਨੂੰ ਸੀਡ ਸਪਲਾਈ ਕਰਦੇ ਰਹੇ। ਅੱਜ ਸਾਡੀ ਡੈਰੀ, ਅੱਜ ਸਾਡੀ ਗਾਵਾਂ ਦੀਆਂ ਨਸਲਾਂ ਖਤਰੇ 'ਚ ਹੈ, ਮੁਰਾ ਮੱਝ ਅਤੇ ਨੀਲੀ ਰਾਵੀ ਮੱਝ ਖਤਰੇ 'ਚ ਹੈ, ਅੱਜ ਸਾਡੇ ਖੇਤ ਖਤਰੇ 'ਚ ਹੈ, ਸਾਡੇ ਜੀਵ ਖਤਰੇ 'ਚ, ਸਾਡੇ ਸੀਡ ਖਤਰੇ 'ਚ ਹੈ, ਔਰ ਤੁਸੀਂ ਦੇਖ ਰਹੇ ਹੋ ਸਾਨੂੰ ਸੀਡ ਨਹੀਂ ਲੱਭਣੇ। ਸਾਡੇ ਜਿਹੜੇ ਔਰਗੈਨਿਕ ਸੀਡ ਸੀ ਨਾ, ਸਾਡੀ ਧਰਤੀ ਨੇ ਪੈਦਾ ਕੀਤੇ, ਕੁਦਰਤ ਨੇ ਪੈਦਾ ਕੀਤੇ, ਸਾਨੂੰ ਸਾਡੇ ਸੀਡ ਨਹੀਂ ਮਿਲਣੇ, ਔਰ ਇਹ ਸਮਾਂ ਜਾਗਣ ਦਾ ਹੈ, ਸੁੱਤੇ ਰਹਿਣ ਦਾ ਸਮਾਂ ਨਹੀਂ। ਪ੍ਰਵਾਸੀ ਬਹੁਤ ਕੁਛ ਕਰ ਸਕਦੇ ਆ ਜੇ ਚਾਹੁਣ ਤਾਂ, ਅਸੀਂ ਉਹਨਾਂ ਦੀ ਇੱਕ ਮੈਂ ਹੋਰ ਬਰਾੜ ਸਾਹਿਬ ਤੁਹਾਡਾ ਇੱਕਦਮ ਮਿੰਟ ਲੈਣਾ ਕਿ ਪੰਜਾਬ ਦੇ ਵਿੱਚ ਸਭ ਤੋਂ ਜ਼ਿਆਦਾ ਟਰੈਕਟਰ ਨੇ ਔਰ ਸਭ ਤੋਂ ਜ਼ਿਆਦਾ ਟਿਊਬਵੈਲ ਨੇ, ਇਸ ਟਿਊਬ ਦੇ ਉੱਤੇ ਅਸੀਂ ਡਰੈਸ ਨਹੀਂ ਕੀਤੇ ਹੋਏ, ਅਸੀਂ ਸੀਰੀਅਸਲੈਸ ਨਹੀਂ ਕੰਮ ਨਹੀਂ ਕੀਤਾ। ਲਾਂਬੜਾ ਕਾਂਗੜੀ ਦਾ ਤੁਹਾਨੂੰ ਐਗਜ਼ਾਮਪਲ ਦਿੰਦਾ ਕਿ 5 ਟਰੈਕਟਰਾਂ ਨਾਲ 3500 ਏਕੜ ਦੀ ਖੇਤੀ ਕਰ ਰਹੇ ਹੋ, ਜਿੱਥੇ 55 ਟਰੈਕਟਰ ਸੀ ਉਹਨਾਂ ਨੇ ਸਾਰਾ ਮਸ਼ੀਨਰੀ ਦੀ ਡੈਪਰੀਸ਼ੀਏਸ਼ਨ ਕਿਸਾਨ ਦੇ ਸਿਰ ਪੈਂਦੀ ਹੈ, ਜਿਹੜਾ 4 ਏਕੜ ਵਾਲਾ ਕਿਸਾਨ ਹੈ ਨਾ ਉਹ ਕਿਰਾਏ ਤੇ ਹੁੰਦਾ ਹੈ। ਜੇ ਅਸੀਂ ਕੋਆਪਰੇਟਿਵ ਖੇਤੀ, ਕੋਆਪਰੇਟਿਵ ਦੀ ਕੋਆਪਰੇਟਿਵ ਖੇਤੀ ਕਰੋ, ਔਰ ਕੋਆਪਰੇਟਿਵ ਤੁਹਾਡੇ ਸਾਂਝੇ ਦੇ ਪੈਟਰੋਲ ਹੋਣ, ਤੁਹਾਡੀ ਇਲੈਕਟ੍ਰਿਸਿਟੀ ਬਿਜਲੀ ਦਾ ਸਭ ਤੋਂ ਵੱਡਾ ਖਰਚਾ ਸਾਨੂੰ ਪੈਂਦਾ ਹੈ, ਉਹ ਤੁਹਾਡਾ ਫ੍ਰੀ, ਤੁਹਾਡੀ ਕੁਕਿੰਗ ਗੈਸ ਦਾ ਖਰਚਾ ਫ੍ਰੀ ਹੋ ਸਕਦਾ ਹੈ, ਔਰ ਪ੍ਰਵਾਸੀ ਲੋਕ ਕੀ ਕਰ ਸਕਦੇ ਆ, ਜੇ ਸਾਡੇ ਲੋਕ ਉੱਥੇ ਇੱਥੇ ਆ ਕੇ ਇੱਕ ਵਾਈਨ ਦੀ ਬਹੁਤ ਵੱਡੀ ਫੈਕਟਰੀ ਆ, ਉਹ ਸਾਡੇ ਪੰਜਾਬੀ ਚਲਾ ਰਹੇ ਆ, ਸਾਡੇ ਬੰਦੇ ਰੇਲਵੇ ਦੇ ਡੱਬਿਆਂ 'ਚ ਫਿਰ ਦੁਬਾਰਾ ਅੰਗੂਰ ਦੀ ਖੇਤੀ ਦੁਬਾਰਾ ਰਿਵਾਈਵ ਹੋ ਸਕਦੀ ਹੈ, ਔਰ ਸਾਡਾ ਜਿਹੜਾ ਕਿੰਨੂ ਦੀ ਬੈਲਟ ਆ ਉੱਥੇ ਕਿੰਨੂ ਦੇ ਛੋਟੇ ਪ੍ਰੋਜੈਕਟ ਲੱਗ ਸਕਦੇ ਆ, ਕੁਝ ਪ੍ਰੋਜੈਕਟ ਪ੍ਰਵਾਸੀ
और उदो पता लगना है जो साडे बठिंडे बैठा मुंडा इतों दे रोबो ठीक करा करूगा सोलका नाम की रोबो साडे फरीदकोट मुक्तसर दे पिंड च बैठा अपने कमरे च बैठा ठीक करूगा और उत्थे बैठे नूं पे बड़ूगा जी बिल्कुल परिवर्तन दा समय है बिल्कुल जी ये तब्दीलियां दे सानूं हाण दा होना पैणा है जिहड़ी तुसीं सहकारी खेती दी गल कीती है ना जी मैनूं विड़ियां दे उह जमाने याद आ गए पिंडां च अपने घरां च विड़ियां हुंदियां सी कि हुण फलानियां दा नरमा खिड़ गया इकट्ठे हो के सारे उन्हां दा नरमा चुगा दिओ जां किसे दी कणक वढ़ा दिओ किसे दी पहलां आ गई किसे दी गेती आ गई किसे दी पछेती आ गई इह माडल अपनाउण दी लोड़ है सहकारी खेती जिहनूं आपां कोआपरेटिव सहयोगी खेती कहिंदे आ हुण कारपोरेट खेती दी बजाए सानूं कोआपरेटिव भाव सहकारी खेती दा राह अपनाउणा पैणा है ते इहदे लई सूबाई सरकारां नूं बहुत यतन करने पैणे है पिंडां दे विच सहकारी सभावां बणियां होईयां ने सांझियां थावां ते उहनां दे दफ्तर खुल्ले होए ने सैकटरी पिंडां च बहिंदे ने और उहनां नूं मजबूत करन दी लोड़ है उत्थों सिर्फ रेहां स्प्रेयां ही ना मिलन कि ट्रक भर के रेह दा आ गया जी ते गट्टे लद के ट्रैक्टरां ट्रालियां ते आपो अपने खेतां नूं तुसीं लै जाओ उत्थों हर किस्म दा जिहड़ा समें दे हाण दा उहनां नूं ज्ञान भी देना चाहीदा है और ये ज्ञान का युग है ये विजन सानू लेना पैना खेती नू समय दी हान दा बनाउणा पैना ये सारा कुछ सांझे जतना सदका ही संभव होना इकला किसान इस दल दल दे विच्चों आप हंबला मार के बाहर नहीं निकल सकता सेंटर दी सरकार नू भी किसानां दी इस मुश्किल का हल लभण दे लई जिहड़े जतन करने पै रहे ने उहनां नू किसानां दे नाल सलाह करके जतन किए जाण ये ना होण कि डुबदे नू उहनू होर उहनू ਧੌਣ ਫੜ ਕੇ ਉਹਦਾ ਗੋਤਾ ਲਵਾ ਦਿੱਤਾ ਜਾਏ ਕਿ ਤੂੰ ਡੁੱਬਣਾ ਤਾਂ ਹੈ ਹੀ ਜਲਦੀ ਡੁੱਬ ਇਸ ਤਰ੍ਹਾਂ ਜਿਹੜਾ ਧੌਣ 'ਤੇ ਗੋਡਾ ਰੱਖ ਕੇ ਜਿਹੜੇ ਇਹ ਜ਼ਬਰਦਸਤੀ ਕਾਨੂੰਨ ਥੋਪੇ ਜਾ ਰਹੇ ਨੇ ਜਿਨ੍ਹਾਂ ਦੀ ਖੇਤੀ ਵਿਗਿਆਨੀਆਂ ਨੇ ਆਰਥਿਕ ਮਾਹਰਾਂ ਨੇ ਆਲੋਚਨਾ ਕੀਤੀ ਹੈ ਇਹ ਸਾਰਾ ਅੰਦੋਲਨ ਜਿਹੜਾ ਹੁਣ ਸੜਕਾਂ 'ਤੇ ਛਿੜਿਆ ਪਿਆ ਇਹ ਕਿਸ ਅੰਜਾਮ ਤੱਕ ਪਹੁੰਚੇਗਾ ਆਉਣ ਵਾਲਾ ਸਮਾਂ ਦੱਸੇਗਾ ਮੈਂ ਸੁਰਜੀਤ ਜੀ ਤੁਹਾਡੇ ਤੋਂ ਜਾਣਦਾ ਰਹਿੰਦਾ ਜ਼ਰੂਰ ਜਾਣਨਾ ਚਾਹਾਂਗਾ ਪੰਜਾਬ ਨੇ ਇੱਕ ਵਾਰ ਫਿਰ ਅੰਗੜਾਈ ਲਈ ਹੈ ਪੰਜਾਬ ਦੇ ਜਵਾਨਾਂ ਨੇ ਉਹ ਮਿਹਣਾ ਉਹ ਧੋ ਦਿੱਤਾ ਉਹਨਾਂ ਨੂੰ ਨਸ਼ੇੜੀ ਅਤੇ ਹੋਰ ਪਤਾ ਨਹੀਂ ਕਿਹੜੇ ਵਿਸ਼ੇਸ਼ਣਾਂ ਦੇ ਨਾਲ ਨਵਾਜਿਆ ਜਾ ਰਿਹਾ ਸੀ ਪੰਜਾਬ ਦੇ ਬਜ਼ੁਰਗ ਅੱਧ ਖੜ ਜਵਾਨ ਮਾਈਆਂ ਸਾਰੇ ਦਿੱਲੀ ਦੀਆਂ ਬਰੂਹਾਂ ਮੱਲੀ ਬੈਠੇ ਨੇ ਸੋ ਦਿੱਲੀ ਦੇ ਅੰਦੋਲਨ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ ਇਹਦਾ ਕਿਸ ਤਰ੍ਹਾਂ ਦਾ ਅੰਜਾਮ ਹੋ ਸਕਦਾ ਹੈ ਦੇਖੋ ਇਹ ਕਾਫ਼ੀ ਚਾਰ ਦਹਾਕਿਆਂ ਦਾ ਡਿਪਰੈਸ਼ਨ ਹੈ ਜਿਹੜਾ ਦਿੱਲੀ ਦੇ ਅੱਜ ਉੱਥੇ ਬੈਠਾ ਹੈ ਸਮਝ ਨਹੀਂ ਸੀ ਆ ਰਹੀ ਜਿਵੇਂ ਕਿਸੇ ਬੱਚੇ ਦਾ ਸਿਰ ਦੁਖਦਾ ਹੋਵੇ ਨਾ ਉਹਨੂੰ ਉਹ ਰੋਂਦਾ ਹੈ ਪਰ ਉਹਨੂੰ ਦੱਸਣਾ ਨਹੀਂ ਆਉਂਦਾ ਵੀ ਪੀੜ ਕਿੱਥੇ ਹੈ ਜੀ ਸੋ ਅੱਜ ਕਿਸਾਨਾਂ ਨੂੰ ਇਹ ਪਤਾ ਲੱਗ ਗਿਆ ਕਿ ਉਹਨਾਂ ਦੇ ਪੀੜ ਕਿੱਥੇ ਹੈ ਇਸ ਡਾਇਲੋਗ ਨੇ ਉਹਨਾਂ ਨੂੰ ਇਹ ਸੋਚਣ ਲਈ ਮਜਬੂਰ ਕਰਤਾ ਕਿ ਅਸੀਂ ਮਿਹਨਤ ਵੀ ਕਰਦੇ ਹਾਂ ਅਸੀਂ ਸਾਰਾ ਕੁਛ ਕਰਦੇ ਹਾਂ ਸਾਡੇ ਕੋਲ ਮਸ਼ੀਨਰੀ ਵੀ ਹੈ ਅਸੀਂ ਫਿਰ ਵੀ ਫੇਲ ਕਿਉਂ ਹੁੰਦੇ ਜਾਂਦੇ ਹਾਂ ਸਾਡਾ ਕਿਸਾਨ ਜਿਹੜਾ 4-5 ਕਿੱਲਿਆਂ ਵਾਲਾ ਬੰਦਾ ਉਹ ਆਤਮ ਹੱਤਿਆ ਕਿਉਂ ਕਰ ਰਿਹਾ ਜਾਂ ਫਿਰ ਅਸੀਂ ਬਾਕੀ ਸੈਕਟਰ ਦੇ ਵਿੱਚ ਪਛੜ ਕਿਉਂ ਰਹੇ ਹਾਂ ਸਾਨੂੰ ਵੀ ਕਿਸਾਨਾਂ ਨੂੰ ਤਾਂ ਇਹ ਹੈ ਕਿ ਉੱਥੇ ਐਮ ਜਿਹੜਾ ਆਂਧਰਾ ਪ੍ਰਦੇਸ਼ ਦੇ ਮਾਡਲ ਨੇ ਸਕਸੈਸਫੁਲ ਮਾਡਲ ਹੋਇਆ 6 ਲੱਖ ਹੈਕਟੇਅਰ ਵਿੱਚ ਉਹਨਾਂ ਨੇ ਆਪਣਾ ਪਾਣੀ ਬਚਾ ਲਿਆ ਆਪਣੀ ਕੁਦਰਤ ਬਚਾ ਲਈ ਆਪਣੀ ਖੇਤੀ ਬਚਾ ਲਈ ਔਰ 0 ਬਜਟ ਵਾਲੀ ਖੇਤੀ ਕਾਮਯਾਬ ਕਰਕੇ ਵਿਖਾ ਦਿੱਤੀ ਜੀ ਦੂਜਾ ਮਾਡਲ ਮੈਂ ਤੁਹਾਨੂੰ ਸਿੱਕਮ ਦੀ ਐਗਜ਼ਾਮਪਲ ਦੇਊਂਗਾ ਕਿ ਸਿੱਕਮ ਸਾਰੀ ਸਟੇਟ ਹੀ ਔਰਗੈਨਿਕ ਖੇਤੀ ਕਰਦੀ ਹੈ ਔਰ ਖੇਤੀ ਬਹੁਤ ਮੁਨਾਫੇ ਵਾਲੀ ਹੈ ਅੱਜ ਕੱਲ੍ਹ ਸੰਸਾਰ ਦੇ ਵਿੱਚ ਸਭ ਤੋਂ ਜ਼ਿਆਦਾ ਡਿਮਾਂਡ ਜਿਹੜੀ ਹੈ ਹਾਈਡਰੋਪੋਨਿਕਸ ਜਾਂ ਹੋਰ ਟੈਕਨੀਕਾਂ ਨਾਲ ਖੇਤੀ ਕੀਤੀ ਦੀ ਪ੍ਰੋਡਿਊਸ ਦੀ ਨਹੀਂ ਜਿੰਨੀ ਔਰਗੈਨਿਕ ਦੀ ਹੈ ਸਾਡੇ ਕੋਲ 280 ਦਿਨ ਸੂਰਜ ਚੜ੍ਹਦਾ ਸਾਡੇ ਕੋਲ ਬਹੁਤ ਫਰਟਾਈਲ ਜ਼ਮੀਨ ਹੈ ਸਾਡੇ ਕੋਲ ਵੈਦਰ ਬੜਾ ਵਧੀਆ ਕਿ ਸਾਰਾ ਸਾਲ ਕੁਛ ਨਾ ਕੁਛ ਹੁੰਦਾ ਰਹਿੰਦਾ ਬਿਲਕੁਲ ਪ੍ਰਵਾਸੀ ਬੰਦਿਆਂ ਕੋਲ 4 ਵੱਡੇ ਥੰਮ ਨੇ ਸੰਸਥਾਵਾਂ ਦੇ ਉਹਨਾਂ ਕੋਲ ਗੁਰਦੁਆਰੇ ਮੰਦਰ ਨੇ ਉਹਨਾਂ ਕੋਲ ਪੋਲੀਟੀਕਲ ਸੈਟਅਪ ਹੈਗਾ ਉਹਨਾਂ ਕੋਲ ਐਨਜੀਓ ਨੇ ਆਪਣੀ ਧਰਤੀ ਨਾਲ ਜੁੜੇ ਤੋਂ ਬਿਨਾਂ ਨਾ ਉਹਨਾਂ ਦਾ ਕੁਛ ਬਣਨਾ ਨਾ ਕੁਛ ਸਾਡਾ ਬਣਨਾ ਅਸੀਂ ਇੱਕ ਬ੍ਰਿਜ ਬਣਾ ਸਕਦੇ ਹਾਂ ਆਉਣ ਵਾਲੀਆਂ ਟੈਕਨੀਕ 6.5 ਘੰਟੇ ਵਿੱਚ ਫਲਾਈ ਉੱਥੇ ਪੰਜਾਬ ਦੇ ਅੰਮ੍ਰਿਤਸਰ ਏਅਰਪੋਰਟ ਤੇ ਪਹੁੰਚਾ ਕੇ ਜਿਹੜੀਆਂ ਫਲਾਈਂਗ ਕਾਰਜ ਬਣ ਗਿਆ ਲੋਨ ਬਸ ਸਾਂ ਦਾ ਮੁੰਡਾ ਸਾਊਥ ਅਫਰੀਕਾ ਤੋਂ ਆਇਆ ਹੈ 17 ਸਾਲ ਦੀ ਉਮਰ ਵਿੱਚ ਆ ਕੇ ਕੋਈ ਯੂਨੀਵਰਸਿਟੀ ਪੜ੍ਹਦਾ ਹੈ ਔਰ ਅੱਜ ਦੁਨੀਆ ਦਾ 5-7 ਦਿਨ ਪਹਿਲਾਂ ਉਹ ਸਭ ਤੋਂ ਅਮੀਰ ਬੰਦਾ ਦਾ
ਢਾਈ ਲੱਖ ਏਕੜ ਜ਼ਮੀਨ ਖਰੀਦ ਲਈ ਮੈਂ ਕਹਿੰਦਾ ਮੈਨੂੰ ਐ ਲੱਗਦਾ ਵੀ ਹਜੇ ਵੀ ਜੱਟ ਉਹਦੇ ਵਿੱਚ ਬੈਠਾ ਸੀ ਜੀ ਸੋ ਸਾਨੂੰ ਇਸ ਤਰ੍ਹਾਂ ਦੇ ਮਾਡਲ ਤੋਂ ਸੇਧ ਲੈਣੀ ਚਾਹੀਦੀ ਹੈ ਸੰਸਾਰ ਦੀਆਂ ਜਿਹੜੀਆਂ ਬੈਲਟਾਂ ਚ ਇਹ ਜ਼ੀਰੋ ਬਜਟ ਖੇਤੀ ਕਾਮਯਾਬ ਹੋਈ ਹੈ ਫਿਰ ਦੁਬਾਰਾ ਮੈਂ ਕਹਿੰਦਾ ਕਿ ਸਾਡੇ ਪ੍ਰਵਾਸੀਆਂ ਨੂੰ ਕੋਈ ਅਕਲ ਵਾਲੇ ਬੰਦੇ ਵੈਸੇ ਤਾਂ ਮੈਨੂੰ ਲੱਗਦਾ ਕਿ ਸਾਡੇ ਮੈਂ ਪਹਿਲਾਂ ਵੀ ਕਹਿੰਦਾ ਕਿ ਵਿਦਵਾਨ ਨਾਲੋਂ ਭਲਵਾਨ ਦੀ ਗੱਲ ਜ਼ਿਆਦਾ ਸੁਣੀ ਜਾਂਦੀ ਹੈ ਜੀ ਪਰ ਫਿਰ ਵੀ ਅਸੀਂ ਕੁਝ ਅਕਲ ਵਾਲੇ ਬੰਦਿਆਂ ਦਾ ਇੱਕ ਬ੍ਰਿਜ ਬਣਾ ਸਕਦੇ ਹਾਂ ਇਕੱਠੇ ਕਰ ਸਕਦੇ ਹਾਂ ਸਾਡੇ ਕੋਲ ਅਕਲ ਵਾਲੇ ਬੰਦੇ ਹੈਗੇ ਉਹਨਾਂ ਨੂੰ ਉਠਾ ਕੇ ਲਿਆਈਏ ਉਹਨਾਂ ਦੇ ਇੰਟਲੈਕਟ ਦਾ ਫਾਇਦਾ ਲਈਏ ਜੀ ਅਸੀਂ ਆਪ ਵੀ ਤਰੇ ਤੇ ਔਰਮ ਕੋ ਵੀ ਤਾਰੇ ਗੁਰਬਾਣੀ ਦਾ ਸੰਦੇਸ਼ ਹੈ ਅਸੀਂ ਇਕੱਲੇ ਪੰਜਾਬ ਨੂੰ ਨਹੀਂ ਮੈਂ ਕਹਿੰਦਾ ਪੂਰੇ ਹਿੰਦੁਸਤਾਨ ਨੂੰ ਨਾਲ ਸਾਡੇ ਮੈਂ ਅੱਗੇ ਵੀ ਪਹਿਲਾਂ ਗੱਲ ਕੀਤੀ ਸੀ ਕਿ ਪਾਕਿਸਤਾਨ ਵਾਲੇ ਪਾਸੇ ਵੀ ਸਾਡੇ ਲਾਹੌਰ ਵਾਲੇ ਭਰਾ ਉਵੇਂ ਪਾਣੀ ਦਾ ਸੱਤਿਆ ਨਾਸ ਕਰੀ ਜਾਂਦੇ ਆ ਜਿਵੇਂ ਅਸੀਂ ਕਰ ਰਹੇ ਹਾਂ ਜੀ ਉਧਰ ਵੀ ਕੋਈ ਅਕਲ ਚਾਵੇ ਔਰ ਸਮੁੱਚੀ ਸੋਚ ਤਾਂ ਸਰਬੱਤ ਦੇ ਭਲੇ ਦੀ ਅਰਦਾਸ ਕਰਨ ਵਾਲੀ ਕੌਮ ਹੈ ਇੱਕ ਮੋਹਰੀ ਬਣ ਕੇ ਕੰਮ ਆਵੇ ਬਿਲਕੁਲ ਜੀ ਔਰ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ ਉਸਨੂੰ ਅਮਲੀ ਜਾਮਾ ਪਹਿਨਾਵੇ ਸੁਰਜੀਤ ਪਾਲ ਸਿੰਘ ਜੀ ਤੁਸੀਂ ਸਮਾਂ ਕੱਢਿਆ ਬਹੁਤ ਕੰਮ ਦੀਆਂ ਗੱਲਾਂ ਤੁਹਾਡੇ ਰਾਹੀਂ ਸਾਡੇ ਸੁਣਨ ਵਾਲਿਆਂ ਤੱਕ ਦੇਖਣ ਵਾਲਿਆਂ ਤੱਕ ਪਹੁੰਚੀਆਂ ਨੇ ਫਿਰ ਆਪਾਂ ਸਮਾਂ ਮਿਲਿਆ ਤਾਂ ਗੱਲਬਾਤ ਕਰਾਂਗੇ ਇੱਥੋਂ ਦੇ ਕਿਸਾਨਾਂ ਦੀ ਹਾਲਤ ਕਿਹੋ ਜਿਹੀ ਹੈ ਇੱਥੇ ਤੁਸੀਂ ਖੁਦ ਖੇਤੀ ਨਾਲ ਜੁੜੇ ਹੋਏ ਹੋ ਔਰਗੈਨਿਕ ਫਸਲਾਂ ਉਗਾ ਰਹੇ ਹੋ ਫਿਰ ਤੁਹਾਡੇ ਤੋਂ ਸਮਾਂ ਲਵਾਂਗੇ ਅੱਜ ਲਈ ਇੰਨੇ ਕਾਫੀ ਜੀ ਬਹੁਤ ਸ਼ੁਕਰੀਆ ਤੁਹਾਡਾ ਧੰਨਵਾਦ ਬਹੁਤ ਬਹੁਤ ਮਿਹਰਬਾਨੀ ਸੋ ਅੱਜ ਦੇ ਸਮੇਂ ਦੇ ਵਿੱਚ ਇਹ ਇੱਕ ਬੜੀ ਅਣਸਰਦੀ ਲੋੜ ਹੈ ਜੀ ਸੈਂਟਰ ਦੀਆਂ ਸਰਕਾਰਾਂ ਨੂੰ ਵੀ ਮਤਰੇਈ ਮਾਂ ਵਾਲੇ ਸਲੂਕ ਨਹੀਂ ਅਦਾ ਕਰਨੇ ਚਾਹੀਦੇ UAE ਦੀ ਇੱਕ ਕੰਪਨੀ ਵੱਲੋਂ ਖੇਤੀ ਆਧਾਰਿਤ 3 ਵੱਡੇ ਉਦਯੋਗ ਸਥਾਪਿਤ ਕੀਤੇ ਜਾਣੇ ਸਨ ਕੁੱਲ ਦੁਨੀਆ ਨੂੰ ਪਤਾ ਕਿ ਪੰਜਾਬ ਖੇਤੀਬਾੜੀ ਦਾ ਅੰਨ ਭੰਡਾਰ ਦਾ ਇੱਕ ਹੱਬ ਹੈ ਉਹ ਉਦਯੋਗ ਕੰਪਨੀ ਪੰਜਾਬ ਦੇ ਵਿੱਚ ਵੀ ਲਾਉਣਾ ਚਾਹੁੰਦੀ ਸੀ ਪਰ ਉਹ ਇੱਕ ਮਹਾਰਾਸ਼ਟਰ ਇੱਕ ਮੱਧ ਪ੍ਰਦੇਸ਼ ਅਤੇ ਇੱਕ ਗੁਜਰਾਤ ਵਿੱਚ ਸੈਂਟਰ ਸਰਕਾਰ ਨੇ ਲਗਾਉਣ ਦੀ ਮਨਜ਼ੂਰੀ ਦੇ ਦਿੱਤੀ ਹੈ ਪੰਜਾਬ ਫਿਰ ਖਾਲੀ ਹੱਥ ਰਹਿ ਗਿਆ ਸੈਂਟਰ ਦੀ ਸਰਕਾਰ ਨੂੰ ਵੀ ਸਾਰੇ ਸੂਬਿਆਂ ਦੇ ਨਾਲ ਬਰਾਬਰੀ ਵਾਲਾ ਸਲੂਕ ਕਰਨਾ ਚਾਹੀਦਾ ਹੈ ਔਰ ਸਾਰਿਆਂ ਨੂੰ ਰਲ ਮਿਲ ਕੇ ਮਸਲਿਆਂ ਦੇ ਹੱਲ ਕੱਢਣੇ ਚਾਹੀਦੇ ਆ ਕਿਸਾਨ ਅੰਦੋਲਨ ਦੇ ਵਿੱਚੋਂ ਅਸੀਂ ਕੋਈ ਚੰਗਾ ਹਾਸਲ ਕਰ ਸਕੀਏ ਇਸੇ ਉਮੀਦ ਦੇ ਨਾਲ ਅੱਜ ਦਾ ਇਹ ਪ੍ਰੋਗਰਾਮ ਇੱਥੇ ਹੀ ਖਤਮ ਕਰਨ ਦੀ ਮੈਨੂੰ ਗੁਰਬਾਜ ਸਿੰਘ ਬਰਾੜ ਨੂੰ ਦਿਓ ਆਗਿਆ ਬਹੁਤ ਸ਼ੁਕਰੀਆ ਧੰਨਵਾਦ